ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ, ਤੁਹਾਡਾ ਨਾਂ ਕੀ ਹੈ ਜੀ? ਚਰਨਪਾਲ ਗਿੱਲ ਜੀ। ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਹੋਇਆ ਸੀ ਹਾਂਗਕਾਂਗ ਇਨ ਜੂਨ 1936 ਯਾ। ਓਕੇ। ਤੇ ਤੁਹਾਡਾ ਕੈਨੇਡਾ ਆਉਣ ਦਾ ਡਿਸੀਜਨ ਕਦੋਂ ਤੇ ਕਿਸ ਤਰ੍ਹਾਂ ਉਹ ਬਣਿਆ? ਹਾਂਗਕਾਂਗ ਦੀ ਸੈਕੰਡ ਵਰਲਡ ਵਾਰ ਵੇਲੇ ਦੂਜੀ ਜੰਗ ਲੜੀ ਹੈ ਜਦੋਂ, ਉਦੋਂ ਮੇਰੇ ਪੇਰੈਂਟਸ ਇੰਡੀਆ ਚਲੇ ਗਏ, ਪੰਜਾਬ 'ਚ। ਪੰਜਾਬ ਜਾ ਕੇ ਪਿੰਡ ਜਾ ਕੇ ਰਹਿਣ ਲੱਗ ਗਏ ਅਤੇ ਮੇਰੇ ਫਾਦਰ ਦੀ ਵੀ ਡੈਥ ਹੋ ਗਈ। ਉਹ So I was only 2 years old. In 1939 he died. We left Hong Kong in 1937. ਤੇ ਉਸ ਤੋਂ ਬਾਅਦ ਜਿਹੜੀ ਪਿੰਡ ਦੀ ਜ਼ਮੀਨ ਸੀਗੀ ਜਾਂ ਮਦਰ ਸੀ ਉੱਥੇ, ਉਹਨੇ ਪਾਲਿਆ ਮੈਨੂੰ, ਉਹਨੇ ਪੜ੍ਹਾਇਆ ਵੀ। She looked after all the family. So then after I went to school there in India, went to Mahindra College, Patiala, got my master's degree. Just one day I found from the old records my birth certificate, whole family birth certificate in the one trunk. They took all the trunks and lots of old electricity bills ਜਿਹੜੇ ਸਾਰੇ ਸੀਗੇ, ਉਹ ਲੈ ਕੇ ਕਿਤੇ ਬਾਈ ਸ਼ਿਪ ਜਾਂਦੇ ਸੀ ਉਦੋਂ, ਬਾਈ ਸਗੋਲਾ। ਆਈ ਰਿਮੈਂਬਰ ਸਗੋਲਾ, the name of the ship, and they went to India. They were all those things. Then I started following, ਮੈਂ ਭਾਲਣ ਲੱਗਿਆ ਚੀਜ਼ਾਂ ਆਪਦੀ ਕਈ, ਉਹਦੇ ਵਿੱਚੋਂ ਬਹੁਤ ਚੀਜ਼ਾਂ ਨਿਕਲੀਆਂ ਨਾ, ਫਿਸ਼ਾਂ ਦੀਆਂ ਡੱਬੀਆਂ ਨਿਕਲੀਆਂ, ਸਾਡੇ ਸਰਟੀਫਿਕੇਟ ਨਿਕਲੇ। ਉਹ ਸਰਟੀਫਿਕੇਟ ਲੈ ਕੇ ਮੈਂ ਬ੍ਰਿਟਿਸ਼ ਕੰਸੂਲੇਟ ਕੋਲ ਗਿਆ। ਮੈਂ ਕਿਹਾ ਇਸ ਬ੍ਰਿਟਿਸ਼ ਕਾਲੋਨੀ ਸੀ ਨਾ। ਹਾਂਜੀ ਹਾਂਜੀ ਹਾਂਜੀ। ਉਹ ਕਹਿੰਦੇ ਇੰਡੀਆ ਵਿੱਚ ਲੈ ਕੇ ਗਏ ਤੁਸੀਂ? ਦਿੱਲੀ ਦੇ? New Delhi, after I did my MA ਹਾਂਜੀ। from Mahindra College. ਠੀਕ ਹੈ। I was looking for a job. I was working with, ਥੋੜ੍ਹਾ ਜਿਹਾ ਮੈਂ ਪੰਜਾਬੀ ਡਿਪਾਰਟਮੈਂਟ 'ਚ ਕੰਮ ਕੀਤਾ ਉੱਥੇ, ਸ਼ੁਰੂ ਹੋਇਆ ਉਦੋਂ, अर्ਲੀ ਡੇਜ਼ ਪੰਜਾਬੀ ਕੋਰਸ ਸ਼ੁਰੂ ਹੋਇਆ ਸੀ ਉਦੋਂ। ਤੇ they said if you have more evidence bring it over, ਵੀ ਤੁਹਾਨੂੰ ਲਿਆ ਕੇ ਦਿਖਾ, then you can go to Britain ਜਾਂ ਹਾਂਗਕਾਂਗ, ਜਿੱਥੇ ਜਾਣਾ ਜਾਏ। ਸੋ ਮੈਂ ਉਹ ਬਿਜਲੀ ਦੇ ਬਿੱਲ ਜਾਂ ਹੋਰ ਜਿਹੜੀ ਐਵੀਡੈਂਸ ਸੀ, ਹੋਰ ਇੱਧਰ ਉੱਧਰ ਫਰੈਂਡਾਂ ਦੀਆਂ ਫੋਟੋਆਂ ਸੀ, ਉਹ ਲੈ ਕੇ ਚਲਾ ਗਿਆ। ਐਂਡ ਦੇ ਇਸ਼ੂਡ ਪਾਸਪੋਰਟ ਟੂ ਮੀ, ਬ੍ਰਿਟਿਸ਼ ਪਾਸਪੋਰਟ? ਬ੍ਰਿਟਿਸ਼ ਪਾਸਪੋਰਟ। ਉਹ ਕਹਿੰਦੇ ਯੂ ਕੈਨ ਗੋ ਟੂ ਹਾਂਗਕਾਂਗ, ਯੂ ਕੈਨ ਗੋ ਟੂ ਇੰਗਲੈਂਡ, ਜਿੱਧਰ ਮਰਜ਼ੀ ਜਿਹਨੂੰ ਜਾਣਾ ਜਾ। ਮੈਂ ਕਿਹਾ ਵੀ ਉੱਥੇ ਪੁਰਾਣੇ ਬੰਦੇ ਮੇਰੇ ਡੈਡੀ ਨੂੰ ਜਾਣਦੇ ਨੇ, ਉੱਥੇ ਸੀਗੇ, ਅਤੇ ਨਾਲੇ ਮੈਂ ਆਪਣੀ ਜਨਮ ਭੂਮੀ ਦੇਖ ਕੇ, ਉਹ ਵੀ ਕਿੱਥੇ ਜੰਮਿਆ ਸੀ, ਕਿੱਥੇ ਕੀ ਹੋਇਆ ਸੀ, ਕਿਵੇਂ ਕਿਵੇਂ ਗੱਲਬਾਤ ਹੈ, ਉਹ ਮੇਰੇ ਦਿਲ 'ਚ ਚਾਹਨਾ ਸੀ। ਉਹ ਫਿਰ ਮੈਂ 21 ਸਾਲ ਦਾ ਸੀਗਾ, 21-22 ਸਾਲ ਦਾ। ਉਦੋਂ ਮੈਂ ਇੱਧਰੋਂ ਆਉਣ ਲੱਗਿਆ ਅਤੇ ਕਿਸੇ ਨੇ ਮਦਰ ਨੂੰ ਕਿਹਾ ਇਹ ਮੁੰਡੇ ਨੂੰ ਵਿਆਹ ਦੇ ਨੇ, ਮੁੜ ਕੇ ਨਹੀਂ ਆਉਣਾ। ਉਹਨੇ ਫਟਾਫਟ ਅਰੇਂਜ ਮੈਰਿਜ ਕੀਤਾ, ਮੇਰਾ ਵਿਆਹ ਕਰਤਾ ਮੇਰੇ ਹਾਂਗਕਾਂਗ ਆਉਣ ਤੋਂ ਪਹਿਲਾਂ ਹੀ। ਹਾਂਜੀ। ਸੋ ਵੀ ਮੈਂ ਹਾਂਗਕਾਂਗ ਆਇਆ, 2 ਸਾਲ ਬਾਅਦ 3 ਸਾਲ ਬਾਅਦ ਮੈਂ ਸੈੱਟ ਹੋਇਆ, ਥੋੜ੍ਹਾ ਜਿਹਾ ਕੰਮ ਕਰਨ ਲੱਗਿਆ ਇੱਧਰ ਉੱਧਰ, ਬੈਂਕ ਦੇ ਵਿੱਚ ਕੰਮ ਕਰਨ ਲੱਗਿਆ। ਇੱਕ ਮੈਂ ਪਾਰਟ ਟਾਈਮ ਪ੍ਰੂਫ ਰੀਡਰ ਸੀ, ਸਾਊਥ ਚਾਈਨਾ ਮਾਰਨਿੰਗ ਪੋਸਟ, ਉੱਥੇ ਕੰਮ ਕਰਨ ਲੱਗਿਆ। ਕਿੱਥੇ? ਸਾਊਥ ਚਾਈਨਾ ਮਾਰਨਿੰਗ ਪੋਸਟ। ਓਕੇ। ਪ੍ਰੂਫ ਰੀਡਰ ਸੀ ਮੈਂ ਉੱਥੇ ਪਾਰਟ ਟਾਈਮ। ਕਿਉਂ? ਉੱਥੇ ਕਿਰਾਏ ਬਹੁਤ ਜ਼ਿਆਦਾ ਸੀ, ਇੱਕ ਨੌਕਰੀ ਨਾਲ ਤਾਂ ਕੰਮ ਹੀ ਨਹੀਂ ਸੀ ਚੱਲਦਾ। ਉਸ ਤੋਂ ਬਾਅਦ ਮੈਂ ਆਪਣੀ ਬਰਥ ਪਲੇਸ ਵੀ ਦੇਖੀ, ਜਿੱਥੇ ਜੇ ਮੈਂ 9ਵੀਂ ਛੱਤ 'ਤੇ ਸਾਰਾ ਮਿਲਿਆ ਮੁਲਿਆ, ਇੱਧਰ ਬੰਦਿਆਂ ਨੂੰ ਮਿਲਿਆ, ਬੜੀ ਤਸੱਲੀ ਹੋਈ। ਆਪਣੇ ਡੈਡੀ ਬਾਰੇ ਪੁੱਛਿਆ, ਮੇਰਾ ਡੈਡੀ ਕਿਹੋ ਜਿਹਾ ਸੀ, ਉਹਨੂੰ ਮਾਸਟਰ ਜੀ ਕਹਿੰਦੇ ਹੁੰਦੇ ਸੀਗੇ। ਸੋ ਐਨੀਵੇਜ਼ ਉੱਥੇ 6 ਸਾਲ ਰਿਹਾ। 6 ਸਾਲ ਬਾਅਦ ਉੱਥੇ ਰੈਵੋਲੂਸ਼ਨ ਆਈ ਸੀਗੀ ਚਾਈਨਾ ਦੇ ਵਿੱਚ, ਰੈੱਡ ਗਾਰਡਸ ਦੀ, ਮੌਜੀ ਤੁੰਗ ਦੇ ਰੈੱਡ ਗਾਰਡਸ ਆਏ ਸੀ, ਸ਼ੁਰੂ ਹੋ ਗਏ। ਉਹਨਾਂ ਨੇ ਆ ਕੇ ਰੌਲਾ ਪਾਇਆ ਵੀ ਹਾਂਗਕਾਂਗ ਸਾਡਾ। ਉਸ ਵੇਲੇ ਅਜੇ ਟੈਕਨੀਕਲੀ ਉਹਨਾਂ ਕੋਲ ਬ੍ਰਿਟਿਸ਼ ਅੰਗਰੇਜ਼ਾਂ ਕੋਲ, ਇਹਨਾਂ ਬ੍ਰਿਟਿਸ਼ਾਂ ਕੋਲ ਸੀਗੀ ਉਹਦੀ ਟਰਮ, ਕਈ ਸਾਲ ਹੋ ਰਹਿੰਦੀ ਸੀ। ਉੱਥੇ ਰੌਲਾ ਪੈ ਗਿਆ ਤਾਂ ਵੀ ਕਾਮਰੇਡ ਆ ਗਏ, ਕਮਿਊਨਿਸਟ ਆ ਗਏ, ਹਾਂਗਕਾਂਗ ਲੈ ਲਿਆ ਉਹਨਾਂ ਨੇ, ਪੁਰਾਣਾ ਤਰੀਕਾ। ਪਾਣੀ ਉੱਪਰ ਬੰਦ ਹੋ ਗਿਆ, 7ਵੀਂ 8ਵੀਂ ਛੱਤਾਂ 'ਤੇ ਪਾਣੀ ਬੰਦ ਹੋ ਗਿਆ, ਕਾਫੀ ਰੌਲਾ ਪੈ ਗਿਆ ਉੱਥੇ। ਜੋ ਰੌਲਾ ਜਿਹਾ ਪਿਆ, ਮੌਜੂਦ ਤੁੰਗ ਦੇ ਗਾਰਡ ਆਏ ਅਤੇ ਉਹਨਾਂ ਨੇ
ਆਵਾਜ਼ ਹੀ ਉਠਾਈ ਤੇ ਟੈਕਨੀਕਲੀ ਲੀਗਲੀ ਉਹ ਲੈ ਨਹੀਂ ਸਕਦੇ ਸੀ ਹਾਂਗਕਾਂਗ। ਕਬਜ਼ਾ ਕਰ ਲਿਆ। ਕਬਜ਼ਾ ਉਹੀ ਰੌਲਾ ਪਾਇਆ ਉਹਨਾਂ ਨੇ। ਉਹ ਤੋਂ ਅਜੇ 4-5 ਸਾਲ ਰਹਿੰਦੇ ਸੀ, 6-7 ਸਾਲ ਹਾਂਗਕਾਂਗ ਦੇ। ਮੇਰੀ ਸਿਸਟਰ ਇੱਥੇ ਸੀ ਵੈਨਕੂਵਰ। ਠੀਕ ਹੈ। ਤੇ ਉਹਨੂੰ ਪਤਾ ਲੱਗਿਆ, ਉਹ ਕਹਿੰਦੇ ਵੀ ਤੂੰ ਛੱਡ ਕੇ ਇੱਥੇ ਆ ਜਾ ਕੈਨੇਡਾ 'ਚ। ਤੇ ਮੇਰੀ ਇੰਗਲਿਸ਼ ਠੀਕ ਸੀ ਉੱਥੇ, ਤੇ ਉਦੋਂ ਉਹਨਾਂ ਨੇ ਕੀ ਕੀਤਾ, ਮੈਨੂੰ ਸਪੋਂਸਰ ਕਰਕੇ ਇੱਥੇ ਸੱਦਣ ਦੀ ਕੋਸ਼ਿਸ਼ ਕੀਤੀ। ਤੇ ਉਹਨਾਂ ਦਿਨਾਂ 'ਚ ਨਵਾਂ ਹੀ ਖੁੱਲ੍ਹਿਆ ਸੀ ਪੁਆਇੰਟ ਰੇਟਿੰਗ ਸਿਸਟਮ। ਮੈਂ ਉੱਥੇ ਇੰਟਰਵਿਊ 'ਤੇ ਮੈਨੂੰ ਗਿਆ ਜਦੋਂ ਪੁਆਇੰਟ ਰੇਟਿੰਗ ਸਿਸਟਮ, ਆਈ ਵਾਜ਼ ਯੰਗ, ਹੈਲਦੀ, ਇੰਗਲਿਸ਼ ਚੰਗੀ ਆਉਂਦੀ ਸੀ, ਮੇਰੇ ਰਿਲੇਟਿਵ ਇੱਥੇ ਸੀਗੇ, ਸਾਰੇ ਰਲ ਕੇ ਮੇਰੇ ਪੁਆਇੰਟ ਬਣ ਗਏ। ਉਹ ਜੋ ਪੁਆਇੰਟ ਸਿਸਟਮ ਬਣ ਗਿਆ, ਉਹ ਕਹਿੰਦੇ ਤੂੰ ਜਾ ਸਕਦਾ। ਉਹ ਤੋਂ ਬਾਅਦ ਕੈਨੇਡਾ ਆ ਗਿਆ। ਫਿਰ ਕਿਸ ਤਰ੍ਹਾਂ ਆਏ ਤੁਸੀਂ, ਫਲਾਈਟ ਫੜ ਕੇ ਜਾਂ ਬਾਈ ਸ਼ਿਪ? ਉਹ ਬਾਈ ਸ਼ਿਪ ਨਹੀਂ ਸੀ, ਫਿਰ ਤਾਂ ਫਲਾਈਟ ਸੀਗੀ। ਆਈ ਕੇਮ ਬਾਈ ਫਲਾਈਟ ਫਰੋਮ ਹਾਂਗਕਾਂਗ। ਹਾਂ। ਤੇ ਹਾਂਗਕਾਂਗ ਤੋਂ ਜਦੋਂ ਵੈਨਕੂਵਰ ਆ ਗਿਆ ਸਿਸਟਰ ਕੋਲੇ, ਇੱਥੇ ਉਹਨਾਂ ਦਿਨਾਂ ਦੇ ਵਿੱਚ ਬੜੀ ਡਿਸਕ੍ਰਿਮੀਨੇਸ਼ਨ ਸੀ ਸਿੰਘਾਂ ਨਾਲ। ਮੈਂ ਪੱਗ ਸੀ ਮੇਰੇ ਸਿਰ, ਹਾਂਗਕਾਂਗ ਮੈਂ ਪੱਗ ਬੰਨ੍ਹਦਾ ਸੀ। ਤੇ ਜਦੋਂ ਇੱਥੇ ਆਇਆ ਮੁੜ ਕੇ, ਉਹ ਕਹਿੰਦੇ ਤੈਨੂੰ ਜੋਬ ਨਹੀਂ ਮਿਲਣੀ ਇੱਥੇ ਜਿੰਨਾ ਚਿਰ ਤੂੰ ਪੱਗ ਨਹੀਂ ਲਾਉਂਦਾ। ਮੈਂ ਬੜਾ ਪਰੇਸ਼ਾਨ ਹੋਇਆ ਵੀ ਮੈਂ ਇਹ ਕੀ ਗੱਲ ਹੋ, ਕੀ ਗੱਲ ਬਣਦੀ ਹੈ। ਤੇ ਫਿਰ 2-3 ਹਫ਼ਤੇ ਬਾਅਦ ਉਹ ਮੈਨੂੰ ਬਾਰਬਰ ਦੇ ਲੈ ਗਏ। ਮੇਰੇ ਜੀ ਪੱਗ ਲਾ ਕੇ ਕੇਸ ਕੁਸ ਕੱਟਦੇ ਉਹਨਾਂ ਨੇ। ਤੇ ਮੈਨੂੰ ਬੜਾ ਆਪਦਾ ਮੂੰਹ ਭੈੜਾ ਜਿਹਾ ਲੱਗਿਆ ਵੀ ਮੈਂ ਕੀ ਬਣ ਗਿਆ। ਮੈਂ ਕਾਫੀ ਉਦਾਸ ਹੋਇਆ ਉਹਨਾਂ ਦਿਨਾਂ 'ਚ। ਤੇ ਦਿਲ ਕਰੇ ਵੀ ਇਹ ਤਾਂ ਕੰਮ ਵੀ ਬਹੁਤ ਖਰਾਬ ਹੋ ਗਿਆ, ਉਲਟਾ ਫੁਲਟਾ ਹੋ ਗਿਆ। ਐਨੀਵੇਜ਼ ਉਸ ਤੋਂ ਬਾਅਦ ਜਦੋਂ ਬਾਹਰ ਜਾਇਆ ਕਰਾਂ ਕਿਤੇ, ਪੱਗ ਸਿਰ 'ਤੇ ਨਹੀਂ ਸੀ ਹੁੰਦੀ, ਮੈਨੂੰ ਐਂ ਲੱਗੇ ਵੀ ਮੈਂ ਨੰਗਾ ਤੁਰਿਆ ਫਿਰਦਾ ਇੱਥੇ ਕਿਤੇ, ਮੈਂ ਕੁਛ ਭੁੱਲਿਆ। ਇਟ ਟੁੱਕ ਮੀ ਸਮ ਟਾਈਮ, ਕਈ ਮਹੀਨੇ ਲੱਗੇ ਉਹ ਮੈਨੂੰ ਠੀਕ ਹੋਣ ਨੂੰ। ਫਿਰ ਉਹ ਕੰਮ ਇੱਥੇ ਕੋਈ ਹੁੰਦਾ ਨਹੀਂ ਸੀਗਾ, ਜਿਹੜੇ ਸਾਰੇ ਬੰਦੇ ਮਿੱਲਾਂ 'ਚ ਕੰਮ ਕਰਦੇ ਸੀ। ਜਿਵੇਂ ਇੱਥੇ ਹੁਣ ਫਾਰਮਾਂ 'ਚ ਬਹੁਤ ਬੰਦੇ ਕੰਮ ਕਰਦੇ ਹੋ, ਜੋ ਬੰਦਾ ਨਵਾਂ ਆਉਂਦਾ ਉਹਨੂੰ ਕਹਿੰਦੇ ਫਾਰਮਾਂ 'ਚ ਕੰਮ ਕਰ ਲਾ। ਉਦੋਂ ਕਹਿੰਦੇ ਸੀ ਮਿੱਲ 'ਚ ਕੰਮ ਕਰ ਲਾ, ਬੜੇ ਪੈਸੇ ਬਣਦੇ ਆ। ਮੈਨੂੰ ਬਿਲੀ ਬਲੇਕ ਭੇਜਦਾ ਮਿੱਲ ਦੇ ਵਿੱਚ। ਉੱਥੇ ਕੰਮ ਕੀਤਾ ਮੈਂ, ਮੈਨੂੰ ਕੰਮ ਕਰਨਾ ਨਹੀਂ ਸੀ ਆਉਂਦਾ। ਠੰਡ ਬਹੁਤ ਜ਼ਿਆਦਾ ਸੀ, 20 ਬਿਲੋ। ਪੈਰ ਮੇਰੇ ਸੁੱਜ ਗਏ ਇੱਥੋਂ। ਮੈਥੋਂ ਬੂਟ ਨਾ ਲਿਆ ਕਰਨ, ਜਿਹੜੇ ਵੱਡੇ ਵੱਡੇ ਹਾਂਜੀ ਕੰਮ ਬੂਟ, ਉਹ ਬੂਟ ਨਾ ਲਿਆ ਕਰਨ। ਉਹ ਉਹਨਾਂ ਨੇ ਬੂਟ ਲਾਉਣੇ ਮੇਰੇ ਜ਼ੋਰ ਪਾ ਕੇ। ਇੱਕ ਵਾਰੀ ਤਾਂ ਇੰਨੇ ਪੈਰ ਸੁੱਜੇ ਮੈਨੂੰ, ਕਿ ਮਾਹੀ ਪੜ੍ਹਿਆ ਲਿਖਿਆ ਸੀ, ਉਹਨਾਂ 'ਚੋਂ ਸਾਰੇ ਅਨਪੜ੍ਹ ਸੀ, ਮੁੰਡੇ ਜੰਗ ਸੀ ਸਾਰੇ। ਉਹ ਮੈਨੂੰ ਮਾਸਟਰ ਜੀ ਕਹਿਣ ਲੱਗੇ। ਜਦੋਂ ਇੱਕ ਦਿਨ ਮੇਰੇ ਬੂਟ ਫਰਾਈਡੇ ਤੋਂ ਭੱਜੇ ਫਿਰਨ, ਮੈਨੂੰ ਜਾਣ ਨੂੰ ਬਣੀ ਹੋਈ, ਥੱਕਿਆ ਹੋਇਆ ਸੀ। ਉਹ ਉਧਰ ਫਰਾਈਡੇ ਪੀਂਦੇ ਹੁੰਦੇ ਬੋਤਲ ਲਿਆ ਕੇ। ਉਹ ਕਹਿੰਦੇ ਮਾਸਟਰ ਜੀ ਨੂੰ ਇੱਕ ਪੈਗ ਦੇ ਦਿਓ। ਮੈਨੂੰ ਪੈਗ ਦਿੱਤਾ ਤੇ ਕਹਿੰਦੇ ਫਿਰ ਬੂਟ ਲਾਉਣੇ ਆ। ਕਿ ਪੈਗ ਲਾ ਕੇ ਬੂਟ ਲਾਉਣ ਲੱਗੇ, ਫਿਰ ਬੂਟ ਲਏ ਨਾ, ਸੁੱਜੇ ਪੈਰ ਜ਼ਿਆਦਾ ਸੀ। ਮੈਂ ਕਿਹਾ ਠਹਿਰ ਜਾਓ, ਮੇਰੀ ਗੋਡਾ ਨਾ ਕੱਢ ਦਿਓ ਇੱਥੋਂ। ਖਿੱਚਣ ਲੱਗੇ। ਉਹਨਾਂ ਨੇ ਕੀ ਕੀਤਾ, ਰੋਟੀ ਖਾ ਕੇ ਕਹਿੰਦੇ ਇੱਕ ਪੈਗ ਹੋਰ ਦਿਓ। ਫਿਰ ਲਾਉਣ ਲੱਗੇ ਲਹੇ ਨਾ। ਕਹਿੰਦੇ ਇੱਕ ਪੈਗ ਹੋਰ ਦਿਓ, ਮਾਸਟਰ ਨੂੰ ਰਜਾਈ ਦੇ ਦਿਓ, ਇੱਕ ਨਹੀਂ ਪੈ ਸਣੇ ਬੂਟੀ। ਉਹ ਸਣੇ ਬੂਟੀ ਪੈ ਗਿਆ। ਜਦੋਂ ਸਣੇ ਬੂਟੀ ਪੈ ਗਿਆ ਤਾਂ ਸਵੇਰ ਨੂੰ ਸੋਜਾ ਢਾਲਾ ਹੋ ਗਿਆ ਪੈਣ ਨਾਲ। ਨੀਂਦ ਆਉਣੀ, ਥੱਕਿਆ ਸੀ ਨਾ, ਦੋ ਘੁੱਟਾਂ ਪੀਤੀਆਂ ਹੋਈਆਂ ਸੀ। ਉਹ ਵੀ ਕਿਹੜੀ ਰਜਾਈ ਦੇਤੀ, ਮੈਨੂੰ ਸਣੇ ਬੂਟੀ ਸੌ ਗਿਆ। ਸਵੇਰੇ ਉੱਠ ਕੇ ਫਿਰ ਉਹਨਾਂ ਨੇ ਤੱਸ ਦੇ ਕੋਲ ਬੂਟ ਲਾਏ ਦੂਜੀ ਸਵੇਰ ਨੂੰ। ਅਤੇ ਉੱਥੇ ਸੀ ਆਈਸ ਹੁੰਦੀ, ਅਤੇ ਉਹ ਆਈਸ ਤੋਂ ਮੈਂ ਤਿਲਕ ਗਿਆ ਇੱਕ ਵਾਰੀ। ਤਿਲਕ ਕੇ ਮੇਰਾ ਆਹ ਗੋਟਾ ਐਂ ਲੱਗਿਆ ਥੱਲੇ, ਪੈਰ ਇੱਥੋਂ ਟੁੱਟ ਗਿਆ। ਸੋ ਕੰਮ ਮੇਰਾ ਖਤਮ ਹੋ ਗਿਆ ਅਤੇ ਮੈਂ ਵਿਹਲਾ ਹੋ ਗਿਆ। ਵਿਹਲਾ ਹੋ ਕੇ ਸੱਜੇ ਹੱਥ ਸੀਗਾ ਮੇਰੇ ਨਾਲ ਉੱਥੇ ਮੇਰਾ ਨੈਫਿਊ ਅਨੰਤਪਾਲ ਹੁੰਦਾ ਸੀ, ਉਹ ਵੀ ਪੜ੍ਹਿਆ ਲਿਖਿਆ ਸੀ, ਉਹ ਬੈਂਕ 'ਚੋਂ ਕੰਮ ਕਰਦੇ ਮੇਰੇ ਨਾਲ ਹੀ ਹਾਂਗਕਾਂਗ। ਉੱਥੋਂ ਅਸੀਂ ਐਪਲੀਕੇਸ਼ਨ ਲਿਖਣ ਲੱਗ ਗਏ, ਅਰਜ਼ੀਆਂ, ਕਿਤੇ ਵੀ ਜੋਬ ਕਿੱਥੇ ਲੈਣੀ ਜਾਂ ਹੋਰ ਕਰਨਾ। ਅਤੇ ਇੱਕ ਵਾਰੀ
ਉੱਥੇ ਜਿਹੜੇ ਗੋਰੇ ਜਿਹੜੇ ਪਾਦਰੀ ਸੀ ਕ੍ਰਿਸਚੀਅਨ ਉਹ ਆਉਂਦੇ ਹੁੰਦੇ ਸੀਗੇ ਨਵੇਂ ਨੂੰ ਮਿਲਣ। ਕਿੱਥੇ? ਵਿਲੀਅਮ ਲੇਕ ਵਿਲੀਅਮ ਵੀ ਤੁਹਾਨੂੰ ਮੈਂ ਕ੍ਰਿਸਚੀਅਨ ਬਣਾ ਲਿਆ। ਅੱਛਾ। ਉਹ ਮੈਂ ਕਿਹਾ ਵੀ ਸਿੱਖੀਜ਼ਮ ਕੀ ਹੈ, ਤੇ ਉਹ ਕਹਿੰਦਾ ਵੀ ਕ੍ਰਾਈਸਟ ਸੇਵ ਦਾ ਵਰਲਡ। ਮੈਂ ਕਿਹਾ ਸਾਡਾ ਗੁਰੂ ਨਾਨਕ ਐਂਡ ਬੁੱਧ ਸੇਵ ਇੰਡੀਆ। ਮੈਨੂੰ ਤਾਂ ਇੰਟਰੈਕਸ਼ਨ ਕਰਨਾ ਸੀ ਉਹਦੇ ਨਾਲ ਵੀ ਮੇਰੀ ਅੰਗਰੇਜ਼ੀ ਇੰਪਰੂਵ ਹੁੰਦੀ ਹੈ। ਉਹਨੇ ਕਿਹਾ ਵੀ ਕੰਮ ਬਣ ਗਿਆ ਮੇਰਾ ਵੀ ਇਸ ਸਿੰਘ ਨੂੰ ਮੈਂ ਕ੍ਰਿਸਚਨ ਬਣਾ ਦੂੰਗਾ। ਖੈਰ ਜੀ ਉਹ ਕਾਫੀ ਲਿਹਾਜ਼ ਕਰਨ ਲੱਗ ਗਿਆ, ਬਹੁਤ ਗੱਲਾਂ ਕੀਤੀਆਂ। ਮੈਂ ਕ੍ਰਿਸਚੈਨਿਟੀ ਬਾਰੇ ਪਤਾ ਲੱਗਿਆ ਅਤੇ ਮੇਰੀ ਐਕਸੈਂਟ ਠੀਕ ਹੋਣ ਲੱਗਿਆ। ਅਤੇ ਇੱਕ ਵਾਰੀ ਮੈਨੂੰ ਕਹਿੰਦਾ ਉੱਥੇ ਫਾਸਟਰ ਪੇਰੈਂਟ ਦੀ ਕਾਨਫਰੰਸ ਸੀ, ਕਹਿੰਦਾ ਤੂੰ ਕਾਨਫਰੰਸ 'ਤੇ ਆ, ਤੈਨੂੰ ਮੈਂ ਬੰਦਾ ਬਣਾਉਣਾ ਇੱਕ। ਮੈਂ ਚੰਗਾ। ਮੈਂ ਉਹਦੇ ਨਾਲ ਗੱਲ ਕੀਤੀ ਵੀ ਜਦੋਂ ਮੈਂ ਪ੍ਰੂਫ ਰੀਡਿੰਗ ਕਰਦਾ ਹੁੰਦਾ ਸੀ ਅਖਬਾਰ ਦੇ ਵਿੱਚ, ਕਈ ਵਾਰੀ ਬਹੁਤ ਲੇਟ ਖਬਰਾਂ ਆਉਂਦੀਆਂ ਸੀ। ਚਾਈਨੀਜ਼ ਦੇ ਨਾਲ ਰੈਪ ਕਰਕੇ ਬੱਚੇ ਨੂੰ ਘਰ ਵਿੱਚ ਰੱਖ ਦਿੰਦੇ ਸੀ। ਅੱਛਾ। ਬਈ ਵਿਸ਼ ਗੁੱਡ ਲੱਕ। ਕਿਉਂ ਬੱਚੇ ਪਾਲ ਨਹੀਂ ਸਕਦੇ ਵਾਲੇ, ਕਿਉਂ ਮਹਿੰਗਾ ਬਾਹਲਾ ਸੀ ਹਾਂਗਕਾਂਗ। ਉਹ ਫਿਰ ਬੱਚਿਆਂ ਨੂੰ ਚੱਕ ਕੇ ਉਹ ਜਿਹੜੇ ਯਤੀਮ ਖਾਨੇ ਲੈ ਕੇ ਜਾਂਦੇ ਸੀਗੇ। ਕਿੱਥੇ? ਯਤੀਮ ਖਾਨੇ ਜਿਹੜੇ ਨਾਬਾਲਗ ਹੁੰਦੇ, ਜਿਹਨੇ ਕੋਈ ਮਾਂ ਕੁਛ ਨਹੀਂ ਹੁੰਦਾ, ਯਤੀਮ ਖਾਨਾ ਹੁੰਦਾ ਨਾ। ਹਾਂਜੀ ਹਾਂਜੀ ਹਾਂਜੀ, ਔਰਫਨੇਜ ਜਿੱਦਾਂ। ਔਰਫਨੇਜ ਉੱਥੇ ਲੈ ਕੇ ਜਾਂਦੇ ਹੁੰਦੇ ਸੀ। ਮੈਂ ਉਹਨੂੰ ਪੁੱਛਣ ਲੱਗਿਆ ਇਹਨਾਂ ਨੂੰ ਹੈ ਵੀ ਬੱਚਿਆਂ ਨੂੰ ਇੱਥੇ ਕੀ ਕਰਦੇ ਨੇ ਜਿਹੜੇ ਬੱਚੇ ਨਹੀਂ ਅਨਵਾਂਟਡ ਨੇ, ਜਿਹਨਾਂ ਨੂੰ ਨਹੀਂ ਜਾਣਾ। ਫਿਰ ਉਹ ਕਹਿੰਦਾ ਫਾਸਟਰ ਕੇਅਰ ਕਰਦੇ ਨੇ ਇੱਥੇ। ਉੱਥੇ ਗਿਆ, ਉੱਥੇ ਇੱਕ ਡਾਲਾ ਮੋਰ ਸੀ ਅੰਗਰੇਜ਼ ਜਿਹੜਾ ਰੀਜਨਲ ਡਾਇਰੈਕਟਰ ਸੀ, ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ। ਮੇਰੀ ਉਦੋਂ ਇੰਗਲਿਸ਼ ਚੰਗੀ ਹੋ ਗਈ ਸੀਗੀ, ਐਕਸੈਂਟ ਵੀ ਠੀਕ ਹੋ ਗਿਆ ਸੀਗਾ, ਮੇਰੀ ਐਜੂਕੇਸ਼ਨ ਵੀ ਸੀਗੀ। ਉਹ ਮੈਨੂੰ ਕਹਿੰਦਾ ਤੂੰ ਮੈਨੂੰ ਪ੍ਰਿੰਸ ਜਾਰਜ ਜਾ ਕੇ ਮਿਲ। ਮੈਂ ਜੀ ਓਕੇ ਠੀਕ ਹੈ। ਉਦੋਂ ਨੂੰ ਮੇਰੀ ਮਹੀਨਾ ਡੇਢ ਮਹੀਨਾ ਮੇਰਾ ਹੱਥ ਵੀ ਠੀਕ ਹੋ ਗਿਆ। ਮੈਂ ਉਹਨੂੰ ਪ੍ਰਿੰਸ ਜਾਰਜ ਮਿਲਣ ਗਿਆ। ਉਹ ਮੈਨੂੰ ਕਹਿੰਦਾ ਯੂ ਵਾਂਟ ਟੂ ਵਰਕ ਐਜ਼ ਏ ਸੋਸ਼ਲ ਵਰਕਰ। ਮੈਂ ਸ਼ੋਰ। ਉਦੋਂ ਜਿਹੜਾ ਪ੍ਰਿੰਸ ਰੂਪਰਟ ਦੂਰ ਲੱਗਦਾ ਸੀ ਵੀ ਪ੍ਰਿੰਸ ਰੂਪਰਟ ਕੋਈ ਜਾਂਦਾ ਨਹੀਂ ਸੀਗਾ। ਪ੍ਰਿੰਸ ਰੂਪਰਟ? ਪ੍ਰਿੰਸ ਜਾਰਜ? ਪ੍ਰਿੰਸ ਰੂਪਰਟ, ਪ੍ਰਿੰਸ ਜਾਰਜ ਨਹੀਂ। ਪ੍ਰਿੰਸ ਜਾਰਜ ਰੂਪਰਟ ਗਾਹਾਂ ਜਾ ਕੇ, ਉਦੋਂ ਵੀ ਗਾਹਾਂ ਜਾ ਕੇ 500 ਮੀਲ ਹੈ। ਠੀਕ ਹੈ ਜੀ। ਅਤੇ ਮੈਨੂੰ ਕਹਿੰਦਾ ਤੈਨੂੰ ਮਹੀਨੇ ਦਾ ਕੋਰਸ ਕਰਨਾ ਪਊ। ਮੈਂ ਇੱਥੇ ਕੋਰਸ ਕਰਨਾ ਹੈ। ਉੱਥੇ ਕਰਨ ਲੱਗੇ ਵੀ ਕਿੱਥੇ ਜਾਣਾ। ਇੱਕ ਕੁੜੀ ਆਈ ਸੀ ਇੰਗਲੈਂਡ ਤੋਂ, ਉਹਨੂੰ ਕਹਿੰਦੇ ਇਹਨੂੰ ਪ੍ਰਿੰਸ ਰੂਪਰਟ ਭੇਜਣਾ। ਉਹ ਰੋਣ ਲੱਗ ਗਈ ਅਤੇ ਉਹਨੂੰ ਭੇਜਣਾ, ਮੈਨੂੰ ਭੇਜਦੇ ਸੀ ਤੇ ਪੇਪਰ ਵਿੱਚ। ਅਤੇ ਉਹ ਫਿਰ ਮੈਨੂੰ ਸੱਦ ਕੇ ਕਹਿੰਦਾ ਡਾਲਾਪੁਰ, ਕਹਿੰਦਾ ਗੱਲ ਸੁਣ, ਕਹਿੰਦਾ ਜੇ ਤੂੰ ਪ੍ਰਿੰਸ ਰੂਪਰਟ ਚਲਾ ਜਾਵੇਂ, ਕਹਿੰਦਾ ਇਹ ਜਾਣਾ ਨਹੀਂ ਚਾਹੁੰਦੀ ਵੀ ਉਹ ਕਹਿੰਦੀ ਬਈ ਦੂਰ ਹੈ। ਉਹ ਮੈਂ ਕਿਹਾ ਮੈਂ ਤਾਂ 10,000 ਮੀਲ ਇੱਥੋਂ ਆਇਆ, 1,000 ਮੀਲ ਇੱਧਰ ਨੂੰ ਹੋਰ ਮੈਨੂੰ ਕੋਈ ਫਰਕ ਨਹੀਂ ਹੈਗਾ। ਚਲਾ ਗਿਆ ਜੀ ਮੈਂ ਉੱਥੇ ਪ੍ਰਿੰਸ ਰੂਪਰਟ 5 ਸਾਲ ਉੱਥੇ ਰਿਹਾ ਐਜ਼ ਏ ਸੋਸ਼ਲ ਵਰਕਰ। ਫਿਰ ਮੈਂ ਕਿਹਾ ਵੀ ਮੈਨੂੰ ਪਤਾ ਲੱਗਿਆ ਵੀ ਇੱਥੋਂ ਦੀ ਮੈਂ ਡਿਗਰੀ ਕੋਈ ਲੈ ਲਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਮਾਸਟਰ ਬੈਚਲਰ ਸੋਸ਼ਲ ਵਰਕ ਅਤੇ ਮਾਸਟਰ ਸੋਸ਼ਲ ਵਰਕ ਕਰਨਾ ਚਾਹੁੰਦਾ, ਮੈਨੂੰ ਤੁਸੀਂ ਨੇੜੇ ਭੇਜੋ ਜਿੱਥੇ ਮੈਂ UBC ਦੇ ਵਿੱਚ ਜਾ ਕੇ ਆਪਦੇ ਕੋਰਸ ਕਰਦਾ। ਉਹ ਮੰਨ ਗਏ। ਉਹਨਾਂ ਨੇ ਮੈਨੂੰ ਇੱਥੇ ਬਰਨਬੀ ਟ੍ਰਾਂਸਫਰ ਕਰਤਾ। ਬਰਨਬੀ ਆ ਕੇ ਜੀ ਮੈਂ ਕੋਰਸ ਲੈਣ ਲੱਗ ਗਿਆ। ਉਦੋਂ ਫਿਰ ਮੈਂ ਇਨਵਾਲਵ ਹੋ ਗਿਆ ਖੱਬੀ ਪੱਖੀ ਬੰਦਿਆਂ ਨਾਲ, ਜਿਹੜਾ ਸੀ ਰਾਜ ਚੌਹਾਨ ਸੀਗਾ, ਹਰਿੰਦਰ ਬਾਲ ਸੀ, ਉੱਥੇ ਹਰੀ ਸ਼ਰਮਾ ਸੀ, ਚਿੰਨ ਬੈਨਰਜੀ, ਜਿਹੜੇ ਇਹ ਪ੍ਰੋਫੈਸਰ ਸੀ, ਇਹ ਖੱਬੀ ਪੱਖੂ ਸੀਗੇ। ਇਹਨਾਂ ਨੇ ਮੈਨੂੰ ਰਿਕਰੂਟ ਕਰ ਲਿਆ, ਕਹਿੰਦੇ ਤੂੰ ਸਾਡੇ ਕੋਲ ਆ, ਤੈਨੂੰ ਸਿਖਾਈਏ। ਮੈਂ ਨਾ ਉਧਰ ਕੰਮ ਕਰਦਾ ਸੀ, ਮੈਨੂੰ ਲਾ ਲਿਆ, ਕਹਿੰਦਾ ਇਹ ਆਪਣੇ ਨਾਲ ਬਹੁਤ ਫਾਰਮ ਵਰਕਰਾਂ ਨਾਲ ਵਿਤਕਰਾ ਹੁੰਦਾ ਵੀ ਇਹ ਔਰਗਨਾਈਜ਼ ਕਰੋ। ਫਿਰ ਮੈਂ ਕਿਹਾ ਚਲੋ ਚੰਗਾ, ਇਹ ਵੀ ਔਰਗਨਾਈਜ਼ ਕਰ ਲੈਂਦੇ ਹਾਂ। ਦੈਨ ਆਈ ਸਟਾਰਟ ਵਰਕਿੰਗ ਫॉर ਫਾਰਮ ਵਰਕਰਜ਼ ਔਰਗਨਾਈਜ਼ਿੰਗ। ਬੜੀ ਮੁਹਿੰਮ ਚਲਾਈ 10 ਸਾਲ। ਫਾਰਮ ਵਰਕਰਾਂ ਦੇ ਰਾਈਟ ਲਿਆਵੇ, ਮੁਜ਼ਾਹਰੇ ਕੀਤੇ, ਬਹੁਤ ਕੁਛ ਕੀਤਾ। ਫਿਰ 80 ਦੇ ਵਿੱਚ ਰੇਸਿਜ਼ਮ ਦਾ ਚੱਕਰ ਚੱਲ ਪਿਆ, ਨਸਲਵਾਦ ਦਾ ਬਹੁਤ ਜ਼ਿਆਦਾ। ਡੇਵਿਡ ਡਿਊਕ ਜਿਹੜਾ ਹੈਡ ਸੀ KK ਦਾ, ਕੂ ਕਲਕਸ ਕਲਾਨ ਦਾ, ਉਹ ਇੱਥੇ ਆਇਆ ਸੀ। ਉਹ ਆ ਕੇ CKNW 'ਤੇ, ਉਦੋਂ CGOR ਹੁੰਦਾ ਸੀ ਪਹਿਲਾ ਨਾਮ, ਹੁਣ CKNW ਹੈ। ਇੱਥੇ ਆ ਕੇ ਉਹਨੇ ਨਫ਼ਰਤ ਪ੍ਰਚਾਰ ਕੀਤਾ ਬਹੁਤ ਜ਼ਿਆਦਾ। ਕਹਿੰਦਾ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਵਾਪਸ ਭੇਜੋ ਦੇਸ਼। ਆਹ ਜਿਹੜੇ ਨੇਟਿਵ ਨੇ ਇੱਥੋਂ ਦੇ, ਇਹਨਾਂ ਨੂੰ ਨਾਰਥ ਭੇਜੋ। ਇੱਥੇ ਇਹਦਾ ਵਾਈਟ ਮੈਨ ਦਾ ਕੰਟਰੀ ਹੈ ਇਹ ਸਾਰਾ। ਉਹ ਨਫ਼ਰਤ ਪ੍ਰਚਾਰ ਨਾਲ ਸਕਿਨ ਹੈਡਸ ਆ ਗਏ, ਏਰੀਅਨ ਨੇਸ਼ਨ ਆ ਗਏ, ਕਿੰਨੀਆਂ ਨਸਲਵਾਦ ਜਥੇਬੰਦੀਆਂ ਬੁੜਕ ਪਈਆਂ, ਜੰਮ ਗਈਆਂ। ਉਹ ਹੀ ਸਾਡੇ ਬੰਦਿਆਂ ਨੂੰ ਕੁੱਟਣ ਵੀ ਲੱਗ ਗਏ, ਘਰਾਂ ਨੂੰ ਅੱਗ ਵੀ ਲਾਈ। ਅਤੇ ਜਿਹੜੇ ਬੁੜੀਆਂ ਨੇ ਕਿਤੇ ਉਹਨਾਂ ਨੂੰ
ਮੂੰਹ ਦੇ ਵੀ ਥੁੱਕ ਦੇਣਾ, ਕਿਤੇ ਐਂ ਕਰਨਾ, ਬੜਾ ਬੁਰਾ ਹਾਲ ਹੋ ਗਿਆ। ਅਤੇ ਉਹ ਜਿਹੜੇ ਸਕਿਨ ਹੈਡ ਸੀ ਉਹ ਹੱਥਾਂ ਦੇ ਬੰਦੇ ਨੂੰ ਕੁੱਟਣ ਵੀ ਲੱਗ ਗਏ। ਇੱਕ ਸ਼ਪਾਲ ਗਿੱਲ ਦੇ ਸੁਰਾ ਵੀ ਮਾਰਿਆ ਸੀਗਾ ਉੱਥੇ, ਜਿਹੜੀ ਪਾਰਕ ਹੈ 41st ਐਂਡ ਫਰੇਜ਼ਰ ਹਾਈਵੇ 'ਤੇ ਵੱਡੀ ਪਾਰਕ ਹੈ, ਉਹ ਬੰਦਾ ਮਾਰਦਾ ਸਾਡਾ। ਬਹੁਤ ਚੱਕਰ ਚੱਲਿਆ। ਫਿਰ ਅਸੀਂ ਕਹਿੰਦੇ ਵੀ ਆਪਾਂ ਇਹਦੇ ਵਿਰੁੱਧ, ਨਸਲਵਾਦ ਦੇ ਵਿਰੁੱਧ ਕੋਈ ਜਥੇਬੰਦੀ ਬਣਾਈਏ। ਫਿਰ ਅਸੀਂ BC ਆਰਗੇਨਾਈਜੇਸ਼ਨ ਟੂ ਫਾਈਟ ਰੇਸਿਜ਼ਮ ਬਣਾਈ। ਫਿਰ ਉਹ ਪ੍ਰਧਾਨ ਨਾ ਕੋਈ ਬਣੇ। ਪ੍ਰਧਾਨ ਤਾਂ ਨਹੀਂ ਸੀ ਬਣਦਾ, ਕੇ ਦਾ ਡਰ ਬਹੁਤ ਸੀ ਵੀ ਜਿਹੜਾ ਮੂਹਰੇ ਲੀਡਰ ਹੁੰਦਾ ਉਹਨੂੰ ਗੋਲੀ ਮਾਰਦੇ ਸੀ। ਉਹ ਜਿਹੜੇ ਗੋਰੇ ਸੀਗੇ ਕੇ ਵਾਲੇ, ਕੂ ਕਲੈਕਸ ਕਰਾਉਣ ਵਾਲੇ, ਉਹ ਅਮਰੀਕਾ ਤੋਂ ਆਏ ਸੀਗੇ ਇੱਥੇ। ਠੀਕ ਹੈ ਜੀ। ਬੀਜ ਬੀਜਣ ਲਈ ਵੀ। ਅਤੇ ਉਹ ਜਿਹੜੇ ਕਹਿੰਦੇ ਸੀ ਜਿਹੜੇ ਵਾਈਟ ਰੇਸ ਹੈ ਸੁਪੀਰੀਅਰ ਹੈ, ਆਹ ਜਿਹੜੇ ਦੂਜੇ ਬੰਦੇ ਨੇ ਇਨਫੀਰੀਅਰ ਹੈ, ਇਹ ਦੁੱਕੀ ਤਿੱਕੀ ਹੈ, ਇਹਨੂੰ ਬਾਹਰ ਕੱਢੋ, ਇਹਨਾਂ ਨੂੰ ਦਿਮਾਗ ਨਹੀਂ ਕੰਮ ਕਰਦਾ। ਇਹ ਤਾਂ ਮੀਨਿੰਗ ਜਿਹੜੇ ਥੱਲੇ ਵਾਲਾ ਕੰਮ ਕਰਨ ਵਾਲੇ ਨੇ, ਇਹਨਾਂ ਨੂੰ ਕੋਈ ਨੌਕਰੀ ਨਹੀਂ ਚਾਹੀਦੀ। ਉਹ ਜੀ ਚੱਕਰ 4-5 ਸਾਲ ਚੱਲਿਆ ਬਹੁਤ ਜ਼ਿਆਦਾ, ਅਤੇ ਬੜੀ ਮੁਹਿੰਮ ਕੀਤੀ। ਅਤੇ ਉਸ ਤੋਂ ਬਾਅਦ ਮੁਹਿੰਮ ਕਰਨ ਤੋਂ ਬਾਅਦ ਆਪਣਾ 91 ਦੇ ਵਿੱਚ 81 ਦੇ ਵਿੱਚ ਚੱਕਰ ਚੱਲਿਆ ਆਪਣਾ ਇੰਡੀਆ ਦਾ, ਜਿੱਥੇ ਆਪਣੇ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ ਸੀ। ਹਾਂਜੀ ਹਾਂਜੀ। ਉਦੋਂ ਬਾਅਦ ਮੁਹਿੰਮ ਚੱਲ ਪਈ 82-83 ਦੇ ਵਿੱਚ ਖਾਲਸਤਾਨ ਦੀ। ਇੱਥੇ ਵੀ ਬਹੁਤ ਖਾਲਸਾ ਦਾ ਵੱਡਾ ਹੋ ਗਿਆ ਪ੍ਰੋਗਰਾਮ। ਮੈਨੂੰ ਕਹਿੰਦੇ ਤੂੰ ਸਾਡੇ ਖਾਲਸਾਨੀ ਬਣ ਜਾ। ਮੈਂ ਨਹੀਂ ਬਣਨਾ ਖਾਲਸਾਨੀ। ਉਹ ਮੇਰੇ ਬਰਖਲਾਫ ਹੋ ਗਏ। ਖਾਲਸਾਨ ਗਰੁੱਪ ਜਿਹੜਾ ਸੀਗਾ, ਮੈਂ ਇਲੈਕਸ਼ਨਾਂ ਵੀ ਲੜੀਆਂ। ਜਦੋਂ ਇਲੈਕਸ਼ਨ ਲੜੀ ਮੈਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹਰ ਵੇਲੇ ਉਹਨਾਂ ਨੇ, ਖਾਲਸਾਨੀ ਗਰੁੱਪ ਨੇ। ਅਤੇ ਮੈਨੂੰ ਬੁਰਾ ਭਲਾ ਵੀ ਕਹਿਣ ਲੱਗ ਗਏ ਜੀ ਇਹ ਕਾਮਰੇਡ ਹੈ, ਰੱਬ ਨੂੰ ਨਹੀਂ ਮੰਨਦੇ, ਬੜਾ ਪ੍ਰਚਾਰ ਕੀਤਾ ਸਾਡੇ ਬਰਖਲਾਫ। ਖੈਰ ਚੱਲਦਾ ਰਿਹਾ ਇਹ ਕੰਮ। ਉਦੋਂ ਬਾਅਦ ਮੈਂ ਉਹ ਮੁਹਿੰਮ ਵੀ ਚੱਲ ਗਈ ਸਾਡੀ ਫਾਰਮ ਵਰਕਰਾਂ ਦੀ। ਰੇਸਨ ਦੇ ਚੱਕਰ 'ਚ ਹੋਰ ਹੀ ਚੱਕਰ ਚੱਲ ਪਿਆ। ਉਹ ਸਾਰਾ ਕੁਝ ਖਤਮ ਹੋ ਗਿਆ। ਮੈਂ ਅਜੇ ਗੌਰਮੈਂਟ ਦੇ ਵਿੱਚ ਅਜੇ ਸੋਸ਼ਲ ਵਰਕਰ ਕੰਮ ਕਰਦਾ ਸੀ। ਫਿਰ ਮੈਂ ਸੋਚਿਆ ਵੀ ਕਮਿਊਨਿਟੀ ਦੀ ਕੋਈ ਜਥੇਬੰਦੀ ਚਾਹੀਦੀ ਹੈ। ਮੇਰੇ ਕੋਲ ਬਹੁਤ ਆਉਂਦੇ ਸੀ ਪੇਰੈਂਟਸ ਅਤੇ ਚਿਲਡਰਨ ਦੇ ਫਰਕ ਪੈ ਗਿਆ। ਪੇਰੈਂਟਸ ਪੁਰਾਣੇ ਖਿਆਲਾਂ ਦੇ ਸੀ, ਬੱਚੇ ਨਵੇਂ ਖਿਆਲਾਂ ਦੇ ਹੋ ਗਏ। ਬੜੀ ਕਨਫਲਿਕਟ ਚੱਲੀ ਅਤੇ ਕਈਆਂ ਨੂੰ ਜ਼ੋਰ ਨਾਲ ਉਹਨਾਂ ਨੇ ਵਿਆਹੁਣ ਦੀ ਕੋਸ਼ਿਸ਼ ਕੀਤੀ। 5-6 ਕਪਲ ਜਿਹੜੇ ਕਿ ਹੋਰ ਆਪਦੀ ਮਰਜ਼ੀ ਨਾਲ ਮੁੰਡੇ ਕਹਿੰਦੇ ਸੀ, ਮੁੰਡੇ ਕੁੜੀਆਂ ਵਿਆਹ ਕਰਨਾ ਚਾਹੁੰਦੇ ਸੀ, ਉਹਨੇ ਸੁਸਾਈਡ ਕਮਿਟ ਕੀਤਾ। ਕਿਵੇਂ ਸੁਸਾਈਡ ਕਮਿਟ ਕੀਤਾ? ਕਾਰ ਦੇ ਵਿੱਚ ਮੋਨੋਆਕਸਾਈਡ ਜਿਹੜੀ ਉਹ ਗੈਸ ਪਾ ਲਿਆ ਕਰਨ, ਅਤੇ ਕਾਰ ਚੱਲਦੀ ਰਹੇ। ਉਹ ਪੁਆਇਜ਼ਨ ਹੌਲੀ ਹੌਲੀ ਆ ਗਈ ਅਤੇ ਬੰਦੇ ਪਿੱਛੇ ਪੰਛੀ ਮਰ ਗਏ। ਫਿਰ ਮੈਂ ਕਿਹਾ ਵੀ ਇੱਕ ਏਜੰਸੀ ਚਾਹੀਦੀ ਹੈ ਜਿਹੜੀ ਕਾਉਂਸਲਿੰਗ ਦੇਵੇ, ਸਾਡੇ ਬੰਦਿਆਂ ਨੂੰ ਸਮਝਾਵੇ। ਰੇਡੀਓ ਪ੍ਰੋਗਰਾਮ ਕੀਤੇ, ਉਦੋਂ ਕੋਆਪ ਰੇਡੀਓ ਹੁੰਦਾ ਸੀ, ਆਪਣਾ ਕੋਈ ਰੇਡੀਓ ਨਹੀਂ ਸੀ ਹੁੰਦਾ। ਕੋਆਪ ਰੇਡੀਓ ਤੋਂ ਪ੍ਰੋਗਰਾਮ ਹੁੰਦਾ ਸੀ, ਜਾਂ ਇੰਡੋ ਕੈਨੇਡੀਅਨ ਪੇਪਰ ਹੁੰਦਾ ਸੀ ਉਦੋਂ, ਇੰਡੋ ਕੈਨੇਡੀਅਨ ਨਿਊਜ਼ ਪੇਪਰ, ਕੋਈ ਇੱਕ ਉਹ ਸਾਡੀ ਸਪੋਰਟ ਕਰਨ ਲੱਗਿਆ ਵੀ ਤੁਸੀਂ ਠੀਕ ਹੋ, ਤੁਹਾਡੀ ਮਦਦ ਕਰਦੇ ਹਾਂ। ਚਲੋ ਇਹ ਕੰਮ ਚੱਲ ਪਿਆ। ਫਿਰ ਮੈਂ ਕਿਹਾ ਪਿਕਸ ਸ਼ੁਰੂ ਕਰ ਲਈ। 80 ਡਾਲੇ ਬੰਦੇ ਇਕੱਠੇ ਕੀਤੇ, ਜਿਹੜੇ ਭਾਈਬੰਦ ਸੀ। 10 ਡਾਲੇ 8 ਬੰਦੇ ਸੀਗੇ। ਅਸੀਂ ਸੁਸਾਇਟੀ ਬਣਾ ਕੇ ਪਿਕਸ ਸ਼ੁਰੂ ਕਰ ਲਈ। ਮੈਂ ਕਿਹਾ ਵੀ ਮੈਂ ਨਾਲ ਦੀਆਂ ਸੋਸ਼ਲ ਵਰਕ ਕੰਮ ਕਰੂੰ, ਨਾਲੇ ਇੱਥੇ ਕੰਮ ਕਰੂੰਗਾ ਵੀ ਆਪਾਂ ਇਹੋ ਜਿਹੀ ਸੁਸਾਇਟੀ ਬਣਾਈ ਹੈ ਜਿਹੜੀ ਕਿ ਲੋਕਾਂ ਨੂੰ ਮਤ ਦੇਵੇ, ਕਾਉਂਸਲਿੰਗ ਦੇਵੇ, ਸੇਧ ਦੇਵੇ, ਨਵੇਂ ਆਇਆਂ ਨੂੰ ਸੇਧ ਦੇਵੇ। ਉਹ ਜੀ ਕਰਦੇ ਕਰਾਉਂਦੇ ਨੇ 4-5 ਸਾਲ ਕੰਮ ਚੱਲਦਾ ਰਿਹਾ ਛੋਟਾ ਛੋਟਾ, ਬਹੁਤ ਕੰਮ ਵੱਡਾ ਨਹੀਂ ਹੋਇਆ। ਅਤੇ ਮੈਨੂੰ ਫਿਰ ਕਹਿਣ ਲੱਗ ਗਏ ਵੀ ਜੇ ਤੂੰ ਚੰਗੀ ਤਰ੍ਹਾਂ ਕੰਮ ਕਰਨਾ ਤਾਂ ਸੋਸ਼ਲ ਵਰਕ ਛੱਡ, ਆਹ ਕੰਮ ਸਿੱਧਾ ਆ ਕੇ ਕਰ। ਪਰ ਉਹਦੇ ਪਿਕਸ ਕੋਲ ਕੋਈ ਪੈਸਾ ਨਹੀਂ ਸੀ ਸਾਡੇ ਕੋਲ। ਫਿਰ ਮੈਂ ਕਿਹਾ ਮੈਂ ਭੁੱਖਾ ਮਰਨਾ ਇੱਥੇ। ਫਿਰ ਮੈਂ ਕਿਹਾ ਵੀ ਚਲੋ ਮੈਂ ਪਾਰਟ ਟਾਈਮ ਕੰਮ ਕਰਨ ਲੱਗ ਗਿਆ, ਅਤੇ ਪਾਰਟ ਟਾਈਮ ਮੈਂ ਉੱਥੋਂ ਲੈ ਲਿਆ ਆਪਦਾ ਸੋਸ਼ਲ ਵਰਕ ਦਾ। ਜੇ ਕੰਮ ਚੱਲ ਪਿਆ ਮੈਂ ਪੱਕੇ ਤੌਰ 'ਤੇ ਆ ਜਾਊਗਾ, ਜੇ ਨਾ ਚੱਲਿਆ ਫਿਰ ਮੈਂ ਵਾਪਸ ਚਲੇ ਜਾਊਂ ਉਹਦੀ ਨੌਕਰੀ 'ਤੇ। ਉਹ ਫਿਰ ਸਾਨੂੰ ਗਰਾਂਟਾਂ ਮਿਲਣ ਲੱਗ ਗਈਆਂ। ਗਰਾਂਟਾਂ ਮੈਨੂੰ ਲਿਖਣੀਆਂ ਆਉਂਦੀਆਂ ਸੀਗੀਆਂ। ਮੈਂ ਕਿਉਂਕਿ ਇੰਗਲਿਸ਼ ਦੇ ਵਿੱਚ ਤਾਂ ਕੰਮ ਕਰਦਾ ਸੀ, ਉੱਥੇ ਵੀ ਲਿਖਦਾ ਸੀਗਾ ਰਿਪੋਰਟਾਂ ਵਗੈਰਾ। ਉਹਦੇ ਨਾਲ ਸਾਨੂੰ 1-2 ਗਰਾਂਟਾਂ ਮਿਲ ਗਈਆਂ। ਉਹਦੇ ਵਿੱਚ ਫਿਰ ਅਸੀਂ ਕੋਮਾ ਗਾਟੂ ਦਾ 75th ਐਨੀਵਰਸਰੀ ਪਹਿਲੀ ਵਾਰੀ ਅਸੀਂ ਬਣਾਈ। ਮੈਂ ਪਾਇਆ ਰੌਲਾ, ਲੋਕਾਂ ਨੂੰ ਸੁੱਤੇ ਪਏ ਸੀਗੇ, ਕਿਸੇ ਨੂੰ ਕੋਈ ਪਤਾ ਨਹੀਂ ਕੋਮਾ ਗਾਟਾ ਮਾਰੋ ਕੀ ਸੀਗਾ ਕੀ ਨਹੀਂ ਸੀ। ਫਿਰ ਸਾਰੇ ਉੱਠ ਖੜੇ। ਗੁਰਦੁਆਰੇ ਕਹਿੰਦੇ ਅਸੀਂ ਮਨਾਵਾਂਗੇ, ਦੂਜੇ ਕਹਿੰਦੇ ਅਸੀਂ ਮਨਾਵਾਂਗੇ।
ਮੈਂ ਤਾਂ ਆਖਿਆ ਵੀ ਇਕੱਠੇ ਹੋ ਕੇ ਬਣਾਵਾਂਗੇ ਵੱਡਾ ਕੋਈ ਪ੍ਰੋਗਰਾਮ। ਫਿਰ ਅਸੀਂ ਉੱਥੇ ਇੱਕ ਬੁੱਕ ਛਾਪੀ ਸੀ, ਰੇਸ ਰਿਲੇਸ਼ਨ ਟੂਡੇ, ਵੱਡੀ ਕਾਨਫਰੰਸ ਕੀਤੀ ਅਸੀਂ। ਹੁਣ ਵੀ ਉਹ ਇੱਕ ਬੁੱਕ ਦੇ ਵਿੱਚ ਮੇਰੇ ਕੋਲ ਹੈਗੀ, ਇੱਥੇ ਪਈ ਹੈ। ਉਹ ਫਿਰ ਦੁਬਾਰੇ ਮੈਂ ਛਾਪੀ, ਦੁਬਾਰੇ ਬੁੱਕ ਆਪਣੀ ਸਟੱਡੀ ਕਰਕੇ ਆਪਣੇ 20-25 ਬੰਦਿਆਂ ਦੀ, ਵੀ ਤੁਹਾਨੂੰ ਸੈਟਲਮੈਂਟ ਇੱਥੇ ਆਉਣ 'ਚ ਕੀ ਤਕਲੀਫਾਂ ਆਉਂਦੀਆਂ ਰਹੀਆਂ ਨੇ। ਖੈਰ ਉਦੋਂ ਜੋ ਕੰਮ ਚੱਲ ਪਿਆ ਥੋੜ੍ਹਾ ਜਿਹਾ, ਮੈਂ ਫਿਰ ਫੁੱਲ ਟਾਈਮ ਪਿਕਸ ਦੇ ਵਿੱਚ ਆ ਗਿਆ। ਉਹ ਫੁੱਲ ਫਾਰਮ ਕੀ ਸੀ ਪਿਕਸ ਦਾ? ਉਹ ਨਾਮ ਹੀ ਪਿਕਸ ਸੀਗਾ ਉਹਦਾ? ਉਦੋਂ ਪ੍ਰੋਗਰੈਸਿਵ ਇੰਟਰਕਲਚਰਲ ਕਮਿਊਨਿਟੀ ਸਰਵਿਸਿਜ਼ ਸੀਗਾ। ਠੀਕ ਹੈ ਜੀ। ਉਹਦਾ ਛੋੜਾ ਨਾਮ ਪਿਕਸ ਧਰ ਲਿਆ ਵੀ ਲੋਕਾਂ ਨੂੰ ਇੰਨਾ ਆਉਂਦਾ ਨਹੀਂ ਇੰਨਾ ਵੱਡਾ। ਪਹਿਲਾਂ ਲੈ ਲਿਆ ਪ੍ਰੋਗਰੈਸਿਵ ਇੰਟਰਕਲਚਰਲ ਕਮਿਊਨਿਟੀ ਸਰਵਿਸਿਜ਼ ਸੁਸਾਇਟੀ, ਉਹ ਪਿਕਸ ਕਰ ਲਿਆ ਛੋੜਾ ਉਹਦਾ ਨਾਮ। ਪਿਕਸ ਦੇ ਨਾਮ 'ਤੇ ਸ਼ੁਰੂ ਕਰਨ ਲੱਗ ਗਏ ਸੀ ਉਹਨੂੰ। ਖੈਰ ਗਰਾਟਾ ਬੂਟਾ ਲੈ ਕੇ ਕੰਮ ਚੱਲ ਪਿਆ। ਪਹਿਲਾਂ ਇੱਕ ਮੈਂ ਇਕੱਲਾ ਸੀ, ਕਈ ਚਿਰ ਇੱਕ ਕੁੜੀ ਰੱਖੀ, ਹੌਲੀ ਹੌਲੀ 4-5 ਹੋ ਗਏ। ਫਿਰ ਮੈਨੂੰ ਗ੍ਰਾਂਟ ਮਿਲ ਗਈ ਇੱਕ। ਉਹ ਜਗਰੂਪ ਬਰਾੜ ਉਦੋਂ ਇੱਥੇ ਆਇਆ ਸੀ ਨਵਾਂ, ਮੈਂ ਉਹਨੂੰ ਰੱਖ ਲਿਆ ਜੇ ਮੈਨੇਜਰ ਪਿਕਸ ਦੇ ਵਿੱਚ। ਮੈਂ ਤੂੰ ਇੱਥੇ ਕੰਮ ਕਰ, ਮੈਂ ਤੈਨੂੰ ਸੇਧ ਦਊਂ, ਤੇਰੀ ਮਦਦ ਕਰੂੰਗਾ। ਫਿਰ ਉਸ ਤੋਂ ਬਾਅਦ ਮੈਂ ਫੁੱਲ ਟਾਈਮ ਆਇਆ ਐਜ਼ ਐਨ ਐਗਜ਼ੈਕਟਿਵ ਡਾਇਰੈਕਟਰ। ਖੈਰ ਬਹੁਤ ਤਕਲੀਫਾਂ ਆਈਆਂ। ਮੈਂ ਕਿਤਾਬ ਮੇਰੇ ਕੋਲ ਪਈ ਹੈ, ਤੁਹਾਨੂੰ ਦਊਂਗਾ ਜੀ, ਪੜ੍ਹਨੀ ਹੈ ਕਿਤੇ। ਉਹਦੇ ਵਿੱਚ ਕੀ ਤਕਲੀਫਾਂ ਆਈਆਂ ਸਾਨੂੰ ਪਿਕਸ ਬਣਾਉਣ ਦੇ ਵਿੱਚ। ਬਹੁਤ ਜ਼ਿਆਦਾ ਕੰਮ ਕਰਨਾ ਪਿਆ, 10-12 ਘੰਟੇ ਕੰਮ ਕਰਨਾ ਪਿਆ। ਮੈਂ ਤਾਂ ਉਦੋਂ ਨੌਜਵਾਨ ਸੀਗਾ, ਮੈਂ ਹੈਰਾਨ ਹਾਂ ਵੀ ਉਦੋਂ 12-14 ਘੰਟੇ ਕੰਮ ਕਿਵੇਂ ਕੀਤਾ। ਉਦੋਂ ਫਾਰਮ ਵਰਕਾਂ 'ਚ ਰਾਤਾਂ ਨੂੰ ਕੰਮ ਕਰਨਾ, ਵੀਕਐਂਡ 'ਤੇ ਰੇਸ਼ਨ ਦੇ ਬਾਰੇ ਕੰਮ ਕਰਨਾ, ਨਾਲੇ ਆਪਦਾ ਕੰਮ ਕਰਨਾ ਗੌਰਮੈਂਟ ਦੇ ਵਿੱਚ। ਖੈਰ ਫਿਰ ਕਰਦੇ ਕਰਾਉਂਦੇ, ਕਿਉਂਕਿ ਮੈਨੂੰ ਇਹ ਆਉਂਦਾ ਸੀ ਹਿਸਾਬ ਕਿਤਾਬ, ਮੈਨੂੰ ਗ੍ਰਾਂਟਾਂ ਲਿਖਣੀਆਂ ਆਉਂਦੀਆਂ ਸੀ। ਅਸੀਂ NDP ਦੀ ਸਰਕਾਰ ਜਦੋਂ ਆਈ ਤਾਂ ਮੈਂ ਪਹਿਲਾਂ ਕੋਈ ਪੈਸਾ ਨਹੀਂ ਸੀ। ਇੱਕ ਦੋ ਬੰਦੇ ਕਹਿੰਦੇ ਵੀ ਆਪਣੇ ਲੋਕ ਕਾਰਾਂ 'ਚ ਪੈਂਦੇ ਆ, ਕੋਈ ਘਰ ਬਣਾਈਏ। ਮੈਂ ਚੰਗਾ ਅਫੋਰਡੇਬਲ ਹਾਊਸਿੰਗ ਬਣਾਉਣੇ ਆ। ਅਸੀਂ ਸ਼ੁਰੂ ਕਰ ਲਿਆ ਕੰਮ। ਉਦੋਂ ਮੇਰੇ ਕੋਲ ਮੈਂ ਇੰਨੇ ਪੈਸੇ ਸੀਗੇ ਮੇਰੇ ਕੋਲ, ਉਹਨੇ ਪੈਸੇ ਨਹੀਂ ਮਿਲਦੇ ਸੀ ਜਿੰਨੀ ਮੈਨੂੰ ਸਰਕਾਰ ਦਿੰਦੀ ਸੀ, ਪਰ ਘੱਟ ਮਿਲਦੇ ਸੀਗੇ ਪੈਸੇ। ਪਰ ਐਨੀ ਹੋ ਐਨਫ ਮਨੀ ਟੂ ਲਿਵ ਔਨ। ਮੈਨੂੰ ਤਾਂ ਕੋਈ ਇੰਨਾ ਲਾਲਚ ਹੈ ਨਹੀਂ ਸੀ ਵੀ ਮੈਂ ਬੜੇ ਪੈਸੇ ਕਮਾਉਣੇ ਆ। ਮੈਨੂੰ ਲਾਲਚ ਸੀ ਵੀ ਕੋਈ ਨਾ ਕੋਈ ਕਮਿਊਨਿਟੀ ਦਾ ਬਣਾ ਦਈਏ। ਉਸ ਤੋਂ ਬਾਅਦ NDP ਸਰਕਾਰ ਆਈ ਇੱਕ ਵਾਰੀ, ਮੈਂ ਜ਼ਮੀਨ ਫਟਾਫਟ ਲੈ ਲਈ। NDP ਵਾਲਿਆਂ ਨੂੰ ਮੈਂ ਕਿਹਾ ਵੀ ਗੱਲ ਸੁਣੋ, ਮੈਨੂੰ ਦਿਓ ਪੈਸੇ ਥੋੜ੍ਹੇ ਜਿਹੇ। ਉਦੋਂ ਬਹੁਤ ਸੋਚਦਾ ਸੀਗਾ, ਉਦੋਂ ਸਾਂਸੀ ਬੰਦੇ ਸੀਗੇ। ਉਹ ਕਹਿੰਦੇ ਤੂੰ ਚੱਲ ਤੈਨੂੰ ਦੇਵਾਂਗੇ ਪੈਸੇ, ਅਸੀਂ ਤੈਨੂੰ ਅਲਾਓ ਕਰ ਦਿਆਂਗੇ। ਕਰਦੇ ਕਰਾਉਂਦੇ ਮੈਂ ਜ਼ਮੀਨ ਲੈ ਲਈ ਔਖਾ ਸੌਖਾ ਹੋ ਕੇ। ਇਹ ਉਦੋਂ ਪ੍ਰੀਮੀਅਰ ਬਣਿਆ ਸੀ, ਇਹਨੂੰ ਸੱਦ ਕੇ ਮੈਂ ਪੈਸੇ ਇਕੱਠੇ ਕਰ ਲਏ। 100,000 ਹੋ ਗਿਆ। ਹੌਲੀ ਹੌਲੀ ਮੈਂ ਕਿਹਾ ਵੀ ਹੋਰ ਕਰਾਂਗੇ ਹੁਣ। ਫਿਰ ਸਾਨੂੰ ਗ੍ਰਾਂਟ ਮਿਲ ਗਈ ਗੌਰਮੈਂਟ ਤੋਂ ਵੀ ਤੁਹਾਨੂੰ ਅਫੋਰਡੇਬਲ ਹਾਊਸਿੰਗ ਦੀ ਇੰਨੀ ਗ੍ਰਾਂਟ ਦਿੰਦੇ ਹਾਂ, ਤੁਸੀਂ ਘੱਟੋ ਘੱਟ 10% ਦਿਓ ਇਹਦੇ ਥੱਲੇ ਪੈਸੇ ਇਕੱਠੇ ਕਰਕੇ। ਮੈਂ ਉਹਨਾਂ ਨੂੰ, ਮੈਂ ਜਾਣਦੇ ਸੀ ਬੰਦਿਆਂ ਨੂੰ, ਮੈਂ ਕਿਹਾ ਵੀ 5 ਸਾਲ ਦਿਓ ਮੈਨੂੰ, ਤੁਹਾਨੂੰ ਸਾਰੇ ਪੈਸੇ ਮੈਂ ਦੇ ਦੂੰਗਾ। ਪਰ ਹੁਣ ਸਾਡੇ ਕੋਲ ਕੱਖ ਨਹੀਂ ਹੈ। ਕੁਛ ਬੈਂਸਰੀ ਨੇ ਮਦਦ ਕੀਤੀ, ਕੁਛ ਉੱਧਰੋਂ ਗੌਰਮੈਂਟ ਨੇ ਕੀਤੀ, 5 ਸਾਲ ਮੈਨੂੰ ਦੇ ਦਿੱਤੇ। ਅਤੇ ਅਸੀਂ ਉਹ ਸ਼ੁਰੂ ਕਰ ਲਿਆ। ਪਹਿਲਾ ਘਰ 1999 ਦੇ ਵਿੱਚ, ਉਹ 2001 'ਚ ਬਣ ਗਿਆ। ਉਹ 6-7 ਜੋ ਘਰ ਬਣ ਗਿਆ, ਜ਼ਮੀਨ ਸਾ ਲੈ ਲਈ। ਉਹ ਲੋਕ ਹੈਰਾਨ ਪਰੇਸ਼ਾਨ ਵੀ ਕਿਵੇਂ ਹੋ ਗਿਆ ਇਹ। ਫਿਰ ਕਹਿਣ ਲੱਗੇ ਵੀ ਇਹ ਕਾਮਰੇਡ ਤਾਂ ਹੈਗੇ ਨੇ ਪਰ ਕੰਮ ਵਧੀਆ ਕਰਦੇ ਨੇ। ਫਿਰ ਲੋਕ ਨਾਲ ਲੱਗ ਗਏ। ਫਿਰ ਸਿਸਟਰ ਲਿਵਿੰਗ ਬਣਾਤਾ 2007 ਦੇ ਵਿੱਚ। ਉਹਦੇ ਨਾਲ ਹੀ ਉਹ ਸਿਸਟਰ ਲਿਵਿੰਗ ਦੀ 2 ਬਿਲਡਿੰਗਾਂ ਬਣਾ ਦਿੱਤੀਆਂ। ਜੋ ਜਿਹੜਾ ਪਹਿਲਾਂ ਕੰਮ ਕਰਦੇ ਸੀ ਇਮੀਗ੍ਰੇਟਾਂ ਲਈ, ਉਹ ਕਿਸੇ ਚੇਤੇ ਨਹੀਂ। ਫਾਰਮ ਵਰਕਰਾਂ ਲਈ, ਰੇਸ਼ਮ ਲਈ, ਉਹ ਬੜਾ ਇੰਨਾ ਨਹੀਂ ਖਿਆਲ ਕੀਤਾ। ਜੋ ਬਿਲਡਿੰਗਾਂ ਬਣੀਆਂ ਦੇਖੀਆਂ, ਫਿਰ ਤਿਆਰ ਹੋ ਗਏ ਵੀ ਆਹ ਤਾਂ ਬਿਲਡਿੰਗਾਂ ਬੜੀਆਂ ਬਣ ਗਈਆਂ। ਉਹ ਬਿਲਡਿੰਗਾਂ ਹੁਣ 30 ਕਰੋੜ 30 ਲੱਖ ਦੀਆਂ ਨੇ, 30 ਬਿਲੀਅਨ ਦੀਆਂ, 30 ਮਿਲੀਅਨ ਬਿਲਡਿੰਗਾਂ ਨੇ ਇਸ ਵੇਲੇ। ਹੁਣ ਫਿਰ ਉਸ ਤੋਂ ਬਾਅਦ ਮੈਂ ਕਿੰਨੇ ਕੰਮ ਕੀਤੇ। ਆਪਣੀ ਔਰਤਾਂ ਨੂੰ ਲੋਕ ਕੁੱਟਦੇ ਹੁੰਦੇ ਸੀਗੇ, ਉਹਨਾਂ ਦੇ ਘਰ ਬਣਾਇਆ, ਹਾਰਮੋਨੀ ਹਾਊਸ ਬਣਾਇਆ। ਫਿਰ ਆਪਦਾ ਦਫ਼ਤਰ ਬਣਾਇਆ। ਹੁਣ ਇੰਨੇ ਐਸਟ ਹੋ ਗਏ ਇਸ ਵੇਲੇ ਪਿਕਸ ਦੇ, ਉਹ 30 ਮਿਲੀਅਨ ਹੋ ਗਏ। ਉਸ ਤੋਂ ਬਾਅਦ ਖੈਰ ਫਿਰ ਉਹ ਜ਼ਮੀਨ ਲੈ ਲਈ ਕਲੋਵਰਡੇਲ, ਉਹ ਬਣਾਉਣ ਲੱਗੇ ਵੱਡਾ 140 ਬੈੱਡ। ਉਹ ਜ਼ਮੀਨ ਹੁਣ ਅਪਰੂਵ ਹੋ ਗਈ ਸਰਕਾਰ ਤੋਂ। ਉਹ ਮੇਰਾ ਲਾਸਟ ਪ੍ਰੋਜੈਕਟ ਸੀ। ਪਰ ਇੱਥੇ ਮੇਰੀ ਵਾਈਫ ਡਿੱਗ ਪਈ, ਉਹਨੂੰ ਚੱਕਰ ਆ ਕੇ ਸਿਰ 'ਚ ਵੱਜੀ ਸੱਟ, ਉਹਨੂੰ ਕੰਕਸ਼ਨ ਹੋ ਗਿਆ।
5-10 ਦਿਨ ਹਸਪਤਾਲ ਰਹੀ, ਜੋ ਮੁੜ ਕੇ ਆਈ ਡਿਮੈਂਸ਼ੀਆ ਸ਼ੁਰੂ ਹੋ ਗਿਆ। ਉਹ ਜੋ ਡਿਮੈਂਸ਼ੀਆ ਸ਼ੁਰੂ ਹੋਇਆ ਫਿਰ ਮੈਂ ਬਹੁਤ ਮੁਸ਼ਕਿਲ ਨਾਲ ਪਿਕਸ ਦੇ ਵਿੱਚ ਮੈਂ ਜੋ ਕੰਮ ਕਰਦਾ ਸੀ, ਕੰਮ ਤਾਂ ਬਹੁਤ ਵੱਡਾ ਸੀ ਰਿਹਾ ਉਦੋਂ, ਬੰਦੇ ਵੀ 130-40 ਕੰਮ ਕਰਨ ਲੱਗੇ ਪਿਕਸ ਦੇ ਵਿੱਚ, ਕੰਮ ਵੱਡਾ ਹੋ ਗਿਆ। ਫਿਰ ਮੈਂ ਕਿਹਾ ਵੀ ਹੁਣ ਮੈਨੂੰ ਮਜਬੂਰੀ ਹੈ, ਮੈਨੂੰ ਛੱਡਣਾ ਪੈਣਾ ਕੰਮ ਇਹ, ਕਿਉਂ ਘਰੇ ਨਹੀਂ ਸਾਂਭ ਨਹੀਂ ਸਕਦੇ ਇਹਨੂੰ। ਡਿਮੈਂਸ਼ੀਆ ਜੋ ਜ਼ਿਆਦਾ ਵਧੀ ਜਾਂਦਾ, ਉਹ ਫਿਰ ਕੰਮ, ਇਹ ਪ੍ਰੋਗਰੈਸਿਵ ਡਿਜ਼ੀਜ਼ ਹੈ, ਇਹ ਕੋਈ ਵੀ ਡਿਜ਼ੀਜ਼ ਇਹਦਾ ਇਲਾਜ ਹੈ ਨਹੀਂ ਗਾ, ਸਲੋ ਡਾਊਨ ਕਰ ਸਕਦੇ ਆ। ਉਹ ਫਿਰ ਮੈਂ ਕਿਹਾ ਚਲੋ, ਮੇਰੇ ਬੱਚੇ ਵੀ ਕਹਿਣ ਲੱਗੇ ਵੀ ਡੈਡੀ ਤੂੰ ਸਾਰੀ ਉਮਰ ਇੱਧਰ ਹੀ ਲਾ ਦੀ, ਨਾ ਤਾਂ ਸਾਡਾ ਰਿਹਾ ਨਾ ਤੂੰ ਘਰੇ ਰਿਹਾ ਆਪਦੀ ਸਾਡੀ ਮਾਂ ਕੋਲੇ, ਵੀ ਇਹ ਇਕੱਲੀ ਸੀ, ਤੂੰ 10-12 ਕਿਤੇ 12 ਵਜੇ ਆਉਣਾ, ਕਿਤੇ 1 ਵਜੇ ਘਰੇ ਆਉਣਾ, ਵੀ ਤੂੰ ਉਹਨੇ 60 ਸਾਲ ਤੇ ਨਾਲ ਰਹੀ ਹੈ, ਇਹਦੀ ਲੁੱਕ ਆਫਟਰ ਕਰ। ਫਿਰ ਮੈਂ ਹੁਣ ਕੰਮ ਮੈਂ ਕਿਹਾ ਸਫਰ 'ਤੇ ਬੁਲਾ ਕੇ ਵੀ ਮੈਨੂੰ ਖੈਰ ਜਾਣਾ ਪੈਣਾ, ਘਰ ਦਾ ਫੈਮਿਲੀ ਸਿਚੁਏਸ਼ਨ ਮੇਰੀ ਖਰਾਬ ਹੈ, ਮੈਂ ਹੁਣ ਕੰਮ ਨਹੀਂ ਕਰ ਸਕਦਾ। ਉੱਥੋਂ ਛੱਡ ਕੇ ਫਿਰ ਮੈਂ ਘਰੇ ਆਇਆ, ਇਹਦੀ ਸਾਂਭ ਲਈ, ਆਪਦੀ ਵਾਈਫ ਦੀ ਸਾਂਭ ਲਈ, ਅਤੇ ਹੁਣ ਕੁੜੀ ਇੱਕ ਰੱਖੀ ਫੁੱਲ ਟਾਈਮ, ਕਿ ਮੈਂ ਥੱਕ ਗਿਆ 3-4 ਮਹੀਨੇ 'ਚ। ਸੀਨੀਅਰ ਲੁਕਿੰਗ ਆਫਟਰ ਸੀਨੀਅਰ ਬਹੁਤ ਮੁਸ਼ਕਿਲ ਹੈ ਨਾ। ਡਿਮੈਂਸ਼ੀਆ ਨੂੰ ਬਹੁਤ ਆਪਣੇ ਲੋਕਾਂ ਕੋਲ ਡਿਮੈਂਸ਼ੀਆ ਵੱਧ ਰਿਹਾ। ਹੁਣ ਮੈਂ ਕੋਸ਼ਿਸ਼ ਕਰ ਰਿਹਾ ਗੌਰਮੈਂਟ ਨੂੰ ਵੀ ਤੁਸੀਂ ਡਿਮੈਂਸ਼ੀਆ ਲਈ ਇੱਕ ਸੈਪਰੇਟ ਬਣਾਓ, ਇਹ ਡਿਮੈਂਸ਼ੀਆ ਲੋਕਾਂ ਵੱਲ ਧਿਆਨ ਦਿਓ। ਆਪਣੇ ਲੋਕਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਇਹ ਗੱਲ ਦਾ, ਅਵੇਅਰਨੈਸ ਹੈ ਨਹੀਂ। ਮੈਂ ਹੁਣ ਸਰਕਾਰ ਨੂੰ ਜ਼ੋਰ ਪਾਇਆ ਹੋਇਆ ਵੀ ਤੁਸੀਂ ਕੋਈ ਬਣਾ, ਉੱਥੇ ਵੀ ਜਿਹੜੇ ਡਿਮੈਂਸ਼ੀਆ ਦੇ 1-2 ਯੂਨਿਟ 10-20 ਬੈੱਡ ਡਿਮੈਂਸ਼ੀਆ ਦੇ ਬਣਾਵਾਂਗੇ ਗਾਹਾਂ। ਮੈਂ ਪਿੱਛੇ ਬੈਕਗਰਾਊਂਡ 'ਤੇ ਕੰਮ ਕਰਦਾ ਮੈਂ ਅਜੇ ਵੀ, ਪਰ ਹੁਣ ਜ਼ਿਆਦਾ ਕੰਮ ਨਹੀਂ ਕਰ ਸਕਦਾ, ਪੜ੍ਹਾਈ ਲਿਖਾਈ ਦਾ ਕੰਮ ਕਰੀ ਜਾਂਦੇ ਹਾਂ ਅਤੇ ਇਹਦੀ ਲੁੱਕ ਆਫਟਰ ਕਰਦੇ ਹਾਂ। ਫੁੱਲ ਟਾਈਮ ਮੈਂ ਨੈਣੀ ਰੱਖੀ, ਕਿਉਂ ਆਈ ਕੈਨ ਕੁੱਕ, ਮੈਂ ਕਿਤੇ ਕੀਤਾ ਹੀ ਨਹੀਂ ਸੀ ਇਹ ਕੰਮ। ਮੈਨੂੰ ਤਾਂ ਬਹੁਤ ਮੁਸ਼ਕਿਲ ਲੱਗਿਆ ਕੰਮ ਕਰਨਾ, ਕਿਤੇ ਚਾਹ ਬਣਾ, ਕਿਤੇ ਚਾਹ ਮੈਂ ਕਦੇ ਬਣਾਈ ਨਹੀਂ ਸੀ, ਹੁਣ ਚਾਹ ਵੀ ਸਿੱਖ ਗਿਆ ਬਣਾਉਣਾ, ਸਭ ਕੁਝ ਸਿੱਖ ਗਿਆ। ਪਰ ਹੁਣ ਉਹ ਕੁੜੀ ਰੱਖੀ ਹੈ ਜਿਹੜੀ ਕਿ 24 ਘੰਟੇ ਦੀ ਲੁੱਕ ਆਫਟਰ ਕਰਦੀ ਹੈ, ਕਿਤੇ ਡਿੱਗ ਨਾ ਪਵੇ। ਕੋਈ ਡਿਮੈਂਸ਼ੀਆ ਨੂੰ ਪਤਾ ਨਹੀਂ ਹੁੰਦਾ ਵੀ ਕੀ ਕਰਨਾ, ਅਤੇ ਉਹ ਗੁੱਸੇ ਵੀ ਹੋ ਜਾਂਦੀ ਹੈ, ਮੇਰੇ ਨਾਲ ਗੁੱਸੇ ਹੋ ਜਾਂਦੀ, ਮੈਨੂੰ ਕਿਹੜਾ ਕੁਛ ਕਹਿ ਦਿੰਦੀ ਹੈ। ਫਿਰ ਪੰਜਾਬੀ ਕੁੜੀਆਂ 2-3 ਰੱਖੀਆਂ, ਉਹ ਗੁੱਸਾ ਕਰ ਜਾਂਦੀਆਂ ਸੀ, ਉਹਨਾਂ ਨੂੰ ਕਹਿ ਦਿੰਦੀ ਕੁਛ। ਫਿਰ ਮੈਂ ਫਿਲੀਪੀਨੋ ਕੁੜੀ ਰੱਖੀ ਇੱਕ, ਮਾੜਾ ਮੋਟੀ ਅੰਗਰੇਜ਼ੀ ਉਹ ਸਮਝ ਆ ਜਾਂਦੀ ਉਹਨੂੰ, ਉਹ ਕੁਛ ਕਹੀ ਜਾਵੇ ਉਹਨੂੰ ਕੋਈ ਪਤਾ ਨਹੀਂ, ਮਾੜਾ ਮੋਟਾ ਕੰਮ ਚੱਲ ਪਿਆ। ਹੁਣ ਉਹ 2 ਹਫ਼ਤੇ ਬਾਅਦ ਮਾੜਾ ਸਮਝਾਇਆ ਵੀ ਦੁੱਧ ਮਿਲ ਕੀ ਦੁੱਧ ਮੰਗਦੀ ਹੈ, ਉਹ ਪੰਜਾਬੀ ਬੋਲਦੀ ਹੈ, ਅੰਗਰੇਜ਼ੀ ਇਹਨੂੰ ਘੱਟ ਆਉਂਦੀ ਹੈ ਦਲਜੀਤ ਨੂੰ। ਮੈਂ ਕਿਹਾ ਦੁੱਧ ਨੂੰ ਮਿਲ ਕੇ ਮਾੜਾ ਮੋਟਾ ਸਿਖਾਤਾ, ਹੁਣ ਉਹ ਦੇਰ ਗੈਟਿੰਗ ਅਲੋਂਗ ਓਕੇ, ਉਹ ਮੇਰੀ ਜਾਨ ਸਿਖਾਈ ਥੋੜ੍ਹੀ ਜਿਹੀ ਹੋਈ ਹੈ। ਸੋ ਹੁਣ ਮੈਂ ਕਹਿੰਦਾ ਰਿਟਾਇਰਮੈਂਟ ਹੋ ਗਿਆ ਜੀ, ਮੈਂ ਆਪਦੀ ਸਿਹਤ ਦਾ ਵੀ ਖਿਆਲ ਨਹੀਂ ਕੀਤਾ ਕਦੇ। ਮੈਂ ਗੋਡੇ ਮੇਰੇ ਆਪਰੇਸ਼ਨ ਕਰਾਈ, ਛੇਤੀ ਚਲਾ ਗਿਆ, ਮੇਰੇ ਗੋਡੇ ਅਜੇ ਵੀ ਦੁਖਦੇ ਹੈ, ਕਿਉਂਕਿ ਮੈਂ ਰੈਸਟ ਨਹੀਂ ਕੀਤੀ। ਆਹ ਜਿਹੜੀ ਦਿਮਾਗ 'ਚ ਵੀ ਕੋਈ ਨਾ ਕੋਈ ਬਣਾ ਦਈਏ, ਬਹੁਤ ਗਲਤੀਆਂ ਕੀਤੀਆਂ ਨੇ, ਆਪਦਾ ਘਰ ਦਾ ਆਪਦਾ ਖਿਆਲ ਨਹੀਂ ਰੱਖਿਆ। ਆਹ ਘਰ ਇੱਕ ਹੈ ਮੇਰੇ ਕੋਲ, ਮੈਂ 45 ਈਅਰ ਇੱਥੋਂ ਪਹਿਲਾਂ ਲਿਆ ਸੀ, ਇੱਥੇ ਹੀ ਰਹਿੰਦਾ ਮੈਂ। ਮੁੜ ਕੇ ਕੋਈ ਨਾ ਘਰ ਲਿਆ, ਨਾ ਕੋਈ ਚਾਹ ਨਾ ਸੀ ਘਰ ਲੈਣ ਦੀ, ਨਾ ਹੀ ਸੀ ਬਾਲੇ ਪੈਸੇ ਕਮਾਉਣੇ ਆ। ਉੱਧਰ ਹੀ ਧਿਆਨ ਹੋ ਗਿਆ ਜ਼ਿਆਦਾ, ਸਾਰੀ ਉਮਰ ਉੱਧਰ ਹੀ ਲਾਤੀ, 30-40 ਸਾਲ। ਚਲੋ ਹੁਣ ਮੈਂ ਕਿਹਾ ਆਪਦਾ ਲੁੱਕ ਆਫਟਰ ਕਰੀਏ। ਹੁਣ ਮੈਂ ਲੁੱਕ ਆਫਟਰ ਕਰਦਾ, ਐਕਸਰਸਾਈਜ਼ ਕਰਦਾ, ਮੇਰੇ ਗੋਡੇ ਠੀਕ ਹੋ ਗਏ, ਸਿਹਤ ਵਗੈਰਾ ਠੀਕ ਹੋ ਗਈ, ਭਾਰ ਵੀ ਘਟਾ ਲਿਆ। ਸੋ ਆਈ ਐਮ ਫੀਲਿੰਗ ਗੁੱਡ। ਇਹ ਵੀ ਖੁਸ਼ ਹੈ, ਮੇਰੀ ਵਾਈਫ ਵੀ ਖੁਸ਼ ਹੈ। ਜਿੰਨਾ ਚਿਰ ਇਹਦੀ ਜ਼ਿੰਦਗੀ ਹੈ, 6-8 ਮਹੀਨੇ ਸਾਲ ਮੈਂ ਇਹਦੀ ਸੇਵਾ ਕਰਨੀ ਹੈ। ਹੁਣ ਜਦੋਂ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ, ਫਿਰ ਕੇਅਰ ਹੋਮ 'ਚ ਪਾਉਣੀ ਪੈਣਾ, ਉਹ ਲੱਗੂ, ਸਾਲ ਲੱਗੂ ਅਜੇ, ਹੌਲੀ ਹੌਲੀ ਉੱਧਰ ਨੂੰ ਉਹੀ ਪਲਾਨ ਹੈ। ਹਾਂਜੀ। ਤਾਂ ਫਿਰ ਇਹ ਹੈ ਜਿਹੜੀ ਜ਼ਿੰਦਗੀ ਜਿਉਂਦੇ ਹਾਂ ਇਕੱਲਿਆਂ ਦੀ, ਇੱਥੇ ਜਿਹੜੇ ਬਜ਼ੁਰਗਾਂ ਦਾ, ਜਦੋਂ ਬਜ਼ੁਰਗ ਹੋਏ ਬੱਚੇ ਵੀ ਨਹੀਂ ਖਿਆਲ ਕਰਦੇ, ਉਹ ਕਹਿੰਦੇ ਅਸੀਂ ਬਹੁਤ ਬਿਜ਼ੀ ਆਪਦੇ ਬੱਚਿਆਂ ਨਾਲ, ਤਾਂ ਕਰਕੇ ਮੈਂ ਬਜ਼ੁਰਗਾਂ ਲਈ ਘਰ ਬਣਾਏ ਨੇ। ਮੈਨੂੰ ਪਤਾ ਵੀ ਸੋਚ ਬਹੁਤ ਅੱਛੀ ਹੈ, ਆਈ ਮਸਟ ਸੇ। ਹਾਂ, ਜਿਹੜੇ ਬੱਚੇ ਰੱਖ ਸਕਦੇ ਆ ਫਾਈਨ, ਜੇ ਨਹੀਂ ਰੱਖ ਸਕਦੇ ਉਹਨਾਂ ਲਈ ਕੋਈ ਨਾ ਕੋਈ ਰਾਹ ਚਾਹੀਦਾ। ਪਰ ਜਦੋਂ ਕੋਈ ਡਿਮੈਂਸ਼ੀਆ ਦੀ ਬਿਮਾਰੀ ਹੋ ਜਾਏ, ਜਿਵੇਂ ਆਪਣੇ ਦੇਸ਼ ਵੀ ਇਹ ਹਾਲ ਹੈ ਬਜ਼ੁਰਗਾਂ ਦਾ, ਡੰਗਰ ਵਾਲੇ ਘਰ ਬਹਾ ਦਿੰਦੇ ਨੇ, ਇੱਥੇ ਵੀ ਉਹੀ ਹਾਲ ਹੋ ਜਾਣਾ। ਬਹੁਤ ਉੱਧਰ ਨੂੰ ਜਾ ਰਹੇ ਲੋਕ, ਕਹਿ ਰਹੇ ਵੀ ਅਸੀਂ ਲੁੱਕ ਆਫਟਰ ਨਹੀਂ ਕਰ ਸਕਦੇ ਬਜ਼ੁਰਗਾਂ ਦੀ, ਦੁਖੀ ਹੋ ਜਾਂਦੇ ਨੇ। ਕਿਉਂ? ਪੇਸ਼ੈਂਸ ਨਹੀਂ ਹੈਗਾ ਲੋਕਾਂ ਕੋਲ, ਪੇਸ਼ੈਂਸ ਨਹੀਂ ਹੈ। ਹਸਬੈਂਡ ਵਾਈਫ ਕੰਮ ਕਰਨਾ ਪੈਂਦਾ,
ਕਿਸ਼ਤਾਂ ਨਹੀਂ ਚੱਲਦੀਆਂ, ਵੱਡੇ ਵੱਡੇ ਘਰ ਬਣਾਏ ਹੋਏ ਨੇ। ਸੋ ਜੇ ਵਾਈਫ ਕੰਮ ਛੱਡੇ ਤੇ ਘਰ ਵੀ ਜਾਊਗਾ। ਸੋ ਇਸ ਕਰਕੇ ਕਹਿੰਦੇ ਇਹਨਾਂ ਨੂੰ ਪਰ ਜਾਂ ਤਾਂ ਫਾਹ ਵੱਢਿਆ ਜਾਵੇ ਕਿਸੇ ਤਰੀਕੇ ਨਾਲ, ਜਾਂ ਲੁੱਕ ਆਫਟਰ ਨਹੀਂ ਹੁੰਦਾ ਇਹਨਾਂ ਨੂੰ। ਬੱਚੇ ਤਾਂ ਆਪਦੇ ਸਕੂਲਾਂ ਜਾਂਦੇ ਨੇ, ਉਹ ਨਹੀਂ ਲੁੱਕ ਆਫਟਰ ਕਰ ਸਕਦੇ ਬੱਚੇ। ਇਹਨਾਂ ਨੂੰ ਉਹਨਾਂ ਨੂੰ ਉਹ ਪਿਆਰ ਨਹੀਂ ਜਿਹੜਾ ਬਾਬੇ ਦਾ ਪਿਆਰ ਹੁੰਦਾ, ਅੰਮਾ ਦਾ ਪਿਆਰ ਹੁੰਦਾ, ਮਾਸੀ ਦਾ ਪਿਆਰ, ਉਹ ਹੈ ਨਹੀਂ ਇੱਥੇ ਦੇ ਲੋਕਾਂ ਨੂੰ, ਕਿਉਂਕਿ ਕਲਚਰ ਚੇਂਜ ਹੋ ਰਹੀ ਹੈ। ਇਸ ਕਰਕੇ ਆਪਣੇ ਲੋਕਾਂ ਨੂੰ ਚੇਂਜ ਹੋਣਾ ਪੈਣਾ, ਐਕਸੈਪਟ ਕਰਨਾ ਪੈਣਾ। ਅਤੇ ਅੱਗੇ ਪਹਿਲਾਂ ਵੇਅਰ ਹਾਊਸ ਕਹਿੰਦੇ ਸਾਡੇ, ਹੁਣ ਲਾਈਨਾਂ ਲੱਗੀਆਂ ਹੋਈਆਂ ਨੇ। ਪਹਿਲਾਂ ਬਰਖਲਾਫੀ ਕੀਤੀ, ਇਹ ਬੁੜੇ ਨੂੰ ਖਰਾਬ ਕਰਦੇ ਜੀ, ਐਂ ਕਰਦਾ ਬੁੜਿਆਂ ਨੂੰ। ਬੁੜੇ ਸਾਡੇ ਘਰੇ ਨਹੀਂ ਰਹਿੰਦੇ, ਬੇਸਮੈਂਟਾਂ 'ਚ ਰੱਖੇ ਸੀਗੇ। ਉਹਨਾਂ ਨੂੰ ਇਹ ਸੋਹਣਾ ਘਰ ਬਣਾਇਆ, ਉੱਥੇ ਜਾ ਕੇ ਜੋ ਦੇਖਿਆ ਕਹਿੰਦੇ ਇੱਥੇ ਆਉਣਾ। ਕਈਆਂ ਨੇ ਅਰਜ਼ੀਆਂ ਵਾਪਸ ਕਰ ਲਈਆਂ, ਕਹਿੰਦੇ ਡੈਡੀ ਤੂੰ ਘਰੇ ਆਇਆ, ਤੈਨੂੰ ਮਿੱਕੀ ਰੋਜ਼ ਦੀ ਦਿਆ ਕਰੂੰਗਾ ਇੱਕ ਬੇਸਮੈਂਟ 'ਚ। ਉਹਨੂੰ ਲਿਆਂਦਾ ਮੁੜ ਕੇ। ਸੋ ਸੋਸਾਇਟੀ ਹੁਣ ਇੰਟਰਨੈਟ ਨਾਲ ਬਹੁਤ ਸਾਰੀ ਚੇਂਜ ਹੋ ਰਹੀ ਹੈ। ਗੁਰਦੁਆਰਾ ਕਨੀ ਜ਼ੋਰ ਜ਼ਿਆਦਾ ਲੱਗਿਆ ਹੈ, ਪਰ ਇਹ ਜਿਹੜੀ ਸਾਡੇ ਫਿਊਚਰ ਭਵਿੱਖ ਦੇ ਵਿੱਚ ਸਾਡੇ ਨਾਲ ਹੋਣੀਆਂ ਨੇ, ਉਧਰ ਘੱਟ ਜ਼ੋਰ ਹੈ। ਸੋ ਉਧਰ ਜਿਹੜਾ ਧਿਆਨ ਕਰਨ ਵਾਲੇ ਥੋੜ੍ਹੇ ਜਿਹੇ ਬੰਦੇ ਹੈਗੇ ਨੇ, ਗਿਣਤੀ ਦੇ ਨੇ, ਹੱਥਾਂ 'ਤੇ ਗਿਣ ਸਕਦੇ ਮੈਂ। ਪਰ ਜਦੋਂ ਅਸੀਂ ਕੰਮ ਕੀਤਾ, ਜਾਂ ਫਾਰਮ ਵਰਕਰਾਂ ਦੀ ਯੂਨੀਅਨ ਬਣਾਉਣ ਲੱਗੇ, ਸਾਨੂੰ ਗਾਲਾਂ ਲੋਕਾਂ ਨੇ ਕੱਢੀਆਂ, ਕਹਿੰਦੇ ਖਰਾਬ ਕਰਦੇ ਆ ਇਹ ਸਾਨੂੰ। ਜਦੋਂ ਇਹ ਘਰ ਬਣਾਉਣ ਲੱਗੇ ਉਦੋਂ ਵੀ ਗਾਲਾਂ ਕੱਢੀਆਂ। ਜਦੋਂ ਕੁੜੀਆਂ ਦੇ ਲਈ ਘਰ ਬਣਾਇਆ ਉਦੋਂ ਵੀ ਕਹਿੰਦੇ ਡਿਵੋਰਸ ਕਰਾਉਣਗੇ। ਬੜਾ ਨੈਗੇਟਿਵ ਪ੍ਰਚਾਰ ਹੈ। ਪੋਜ਼ੀਟਿਵ ਸੋਚਣ ਦੀ ਢੰਗ ਥੋੜ੍ਹੇ ਬੰਦਿਆਂ ਕੋਲ ਹੀ ਹੈ। 10% ਬੰਦੇ ਜਿਹਨੂੰ ਸੋਚ ਹੈ ਵੀ ਸਾਡਾ ਭਵਿੱਖ 'ਤੇ ਕੀ ਹੋਣਾ। ਔਰ ਡੋਨਲਡ ਟਰੰਪ ਜਦੋਂ ਦਾ ਆਇਆ, ਰੇਸਿਜ਼ਮ ਕਿੰਨਾ ਵੱਧ ਗਿਆ। ਇਹੋ ਜਿਹਾ ਕੋਈ ਇੱਥੇ ਆ ਜਾਏ ਕੈਨੇਡਾ 'ਚ, ਪਤਾ ਕੀ ਹਾਲ ਹੋਣਾ ਸਾਡਾ। ਇਹ ਸੋਚਿਆ ਨਹੀਂ। ਜਿਊਸ਼ ਕਮਿਊਨਿਟੀ ਨੇ ਆਪਦਾ ਗਰੁੱਪ ਬਣਾਇਆ ਹੈ। ਇਹਨਾਂ ਨੇ ਆਪਸ ਵਿੱਚ ਲੜੀ ਜਾਂਦੇ, ਆਵੇਂ ਗਰੁੱਪ ਕੀ ਬਣਨਾ ਇਹਨਾਂ ਦਾ, ਇਕੱਠੇ ਨਹੀਂ ਹੋ ਸਕਦੇ। ਜਿਹਨੇ ਗਰੁੱਪ ਨਹੀਂ ਬਣਦਾ, ਜੇ ਕਿਤੇ ਭੀੜੀ ਪੈ ਗਈ ਸਾਡੀ ਕੌਮ 'ਤੇ, ਪੰਜਾਬੀ ਕੌਮ 'ਤੇ, ਸਿੱਖ ਕੌਮ 'ਤੇ, ਇੰਡੀਅਨ ਕੌਮ 'ਤੇ, ਕੋਈ ਜਥੇਬੰਦੀ ਨਹੀਂ ਜਿਹੜੀ ਖੜੂਗੀ ਉੱਥੇ ਉਹਦਾ ਮੁਕਾਬਲਾ ਕਰੇ। ਜਿਊਸ਼ ਕਮਿਊਨਿਟੀ ਦੇ ਜਥੇਬੰਦੀਆਂ ਕਿੰਨੀਆਂ ਬਣਾਈਆਂ ਨੇ, ਉਹ ਖੜ੍ਹਦੇ ਮੁਕਾਬਲਾ ਕਰਦੇ ਨੇ। ਉਹਨੇ ਅਪਰੋਚ ਤੁਰਦਾ ਹੀ ਹੈ ਪ੍ਰਾਈਮ ਮਿਨਿਸਟਰ ਦਾ ਹੀ। ਇਹਨਾਂ ਦੀ ਅਪਰੋਚ ਹੱਥ ਮੜਾ ਕੇ ਇਹ ਖੁਸ਼ ਹੋ ਜਾਂਦਾ, ਫੋਟੋ ਲਾ ਕੇ। ਸੋ ਇਹਦੀ ਸੋਚ ਲੰਬੀ ਚਾਹੀਦੀ ਹੈ। ਭੀੜੀ ਦੀ ਸੋਚ ਤੰਗ ਹੈ। ਹਾਂਜੀ, ਸਹੀ ਗੱਲ ਹੈ ਜੀ। ਬਹੁਤ ਤੰਗ ਸੋਚ ਸਾਡੇ ਲੋਕਾਂ ਦੀ। ਪੈਸੇ ਬਣਾ ਲਓ, ਪੈਸੇ ਬਣਾ ਕੇ ਫਿਰ ਕੀ ਕਰੋਗੇ? ਅੱਧੇ ਸਾਡੇ ਪੈਸੇ ਖਰਾਬ ਹੁੰਦੇ, ਮੁੰਡੇ ਖਰਾਬ ਹੋ ਗਏ, ਡਰੱਗਾਂ 'ਚ ਪੈ ਗਏ, ਫਲਾਣਾ ਧਮਕਾ ਹੋ ਗਿਆ। ਚੰਗੀਆਂ ਕਾਰਾਂ ਲੈ ਕੇ ਦੇ, ਉਹ ਪੜ੍ਹਦੇ ਹੀ ਨਹੀਂ ਹੈਗੇ, ਅਨਪੜ੍ਹ ਰਹਿ ਗਏ। ਸੋ ਕੁਛ ਬੰਦੇ ਸਿਆਣੇ ਨੇ ਜਿਹੜੇ ਕਿ ਸੋਚਦੇ ਨੇ, ਪਰ ਮੈਜੋਰਿਟੀ ਜਿਹੜੇ ਆਏ ਨੇ ਉਹ ਕਹਿੰਦੇ ਸੀ ਪੈਸੇ ਇਕੱਠੇ ਕਰਕੇ ਵੱਡੇ ਬਣ ਜਾਈਏ, ਤਗੜੇ ਬਣ ਜਾਈਏ। ਪੈਸਾ ਨਾਲ ਹੀ ਨਾ ਆ ਗਿਆ ਸਾਡਾ। ਚਲੋ ਹਾਂਜੀ, ਬਟ ਕਿਸੇ ਦਿਨ ਸਮਝ ਆਊਗੀ। ਹਾਂਜੀ, ਨਹੀਂ ਸਹੀ ਗੱਲ ਹੈ ਜੀ। ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ, ਤੁਸੀਂ ਟਾਈਮ ਕੱਢਿਆ ਸਾਡੇ ਨਾਲ ਤੇ ਆਪਣੀ ਸਟੋਰੀ ਸ਼ੇਅਰ ਕੀਤੀ ਸਾਡੇ ਨਾਲ। ਉਹ ਮੈਂ ਤਾਂ ਇਹਦੇ ਬਣਦੀਆਂ ਗੱਲਾਂ ਸਾਰੀ ਦੱਸਦੀ। ਹਾਂਜੀ, ਜਿਵੇਂ ਆਪਣਾ ਪ੍ਰਾਈਮ ਮਿਨਿਸਟਰ ਮਨ ਕੀ ਬਾਤ ਕਰਦਾ, ਮੇਰੀ ਵੀ ਮਨ ਕੀ ਬਾਤ ਹੈ ਇਹ। ਓਕੇ, ਥੈਂਕ ਯੂ ਵੈਰੀ ਮਚ। ਥੈਂਕ ਯੂ।